जस टीवी देख रहे हो तुसीं, मैं केपी सिंह टू द पॉइंट वी तुहाडा स्वागत करता। अज इहो ही शख्सियत साडे नाल मौजूद है जिन्होंने दो बार ओलंपिक दे विच भारत की टीम की कप्तानी की, दो बार विश्व कप खेडिया, दो बार एशिया कप, दो बार एशियाई खेडा, तो दो बार ही उन्होंने टैसट कराया, तो दो सियासी पार्टिया दे विच अपनी पारी नूं अजमा चुके। प्रगट सिंह, बहुत मान सन्मान इन्हां दे नाम दर्ज है, चाहे खेड के मैदान में लड़ाई होवे हक्कां दी, चाहे सियासत दे विच लड़ाई होवे हक्कां दी, प्रगट सिंह हमेशा उस फुलबैक वांगू गोल दे राखे बन के अगे आए। तो अज प्रगट सिंह कित्थे खड़े है, इस करके सवाल पूछांगे कैप्टन की टीम च प्रगट कित्थे। प्रगट सिंह खरा दे नाम बहुत मान सम्मान मैं पहले दस चुके हैं, पद्म श्री अवार्डी प्रगट सिंह इस वक्त साडा मौजूद है। प्रगट सिंह जी बहुत स्वागत है सर, तुहाडा जलंधर कैंट तो MLA ने, बहुत स्वागत है प्रगट सिंह जी। थैंक यू KP जी, थैंक यू जी, और जस पंजाबी देखने वाले सारे श्रोतियों को मेरे वालों प्यार भरी सत श्री अकाल। प्रगट सिंह जी तुहाडी फतेह कबूल है सारयां नूं। प्रगट सिंह जी, बड़े सीधे सवाल करन दा मैं आदी हाँ, तो तुसीं भी बहुत सीधे ही शॉट मार दिओ मैनूं पता। प्रगट सिंह जी, सवाल बड़ा सधारण है, कैप्टन अमरिंदर सिंह की टीम में प्रगट सिंह का नाम कित्थे खड़ा सर? ये तो KP जी, तो तुहानू पता होगा, पर मेरा काम तो यह है कि होका देना पंजाब लई, पंजाबीयत लई। और मैनू हमेशा ये लगता हुंदा कि जिहड़ा वर्तमान समा हुंदा वो सब तो वधिया समा हुंदा, क्योंकि उहदे विच कुछ बदलाव किए जा सकते हैं, क्योंकि बहुते बंदे तो जां बहुतियां भविख दीआं गल्लां करदे, यस विजुअलाइजेशन होनी चाहिए आ, पर बहुते बंदे बीते समय दीआं गल्लां करदे वी उदों ऐ होया सी, उदों ऐ होया सी। ते मैं कई बारी बहुते पॉलिटिशियन ते ब्यूरोक्रैट वी देखे आ, उह हमेशा इह कहिंदे वी फलाने समय इदां होया सी, जदों कि उत्थे मौजूद हुंदे सी ते उहनां ने कुछ नहीं जिंदगी च कीता। ते मेरी कोई धारणा हैगी आ, वर्तमान समय नूं लैके जो ठीक आपां कर सकदे उहदे ते सानूं मेरा ख्याल पहरा देना चाहिए। प्रगट सिंह जी, तुसीं किसी भी टैसट विच फेल नहीं हुंदेगे, जिहड़ा भी टैसट होवे, जिहड़े हुण वी तुहाडे दो वारी टैसट हो गए आ, एक टैसट विच पॉजिटिव, एक विच नैगेटिव। प्रगट सिंह हमेशा वैसे पॉजिटिव रहे आ, पर टैसट दे मामले च पॉजिटिव होना अपने आप विच इक सोचण वाला विशा सीगा, तुसीं नैगेटिव आ गए आ। प्रगट सिंह जी, तुहानूं कोई शक है इस टैसट ते? नहीं देखो, मैं तो टैक्निकल बंदा नहीं है, एक बेसिकली डॉक्टर्स नूं जां लैब्स नूं पता होगा कि इहदे विच वेरिएशन क्यों हैगी आ। हाँ, इन्ना जरूर हैगा कि मैं जदों पहला जलंधरों टैसट कराया सी, क्योंकि विधानसभा के सैशन च कंपलशन सी, एज सच मैनू कोई सिमटम नहीं है, लेकिन फिर मैं उतों अगले दिन मैनू कुछ जिहड़े साडे मिनिस्टर्स हैगे उह कहिंदे यार तूं जरूर करा जिहड़ा जिहड़ा प्रॉपर टैसट हैगा, ते उहदे विच नैगेटिव रिपोर्ट आई आ। हुण आई फील टू अंडरस्टैंड कि एक्चुअल गल है की है। प्रगट सिंह जी, तुसीं डॉक्टर्स नाल भी गल कीती होगी, मैं भी तुहाडे टैसट बारे कोई डॉक्टर्स नाल गल कीती, कहिंदे 30% चांस हुंदा फालस दा जां ट्रू दा, लैके उह इस नूं मन के चलदे आ, हो सकदा 48 घंटे विच उह ट्रू फालस वाला चक्कर पै गया होवे, 30% जिहड़ा उह चांस मन के चलदे आ? नहीं, हो सकदा, मैं तां KP जी कहा भी मैनूं, मैं टैक्निकल तां बट क्योंकि मैं तां क्वारंटाइन होण लई चंडीगढ़ आया सीगा, ते फिर चंडीगढ़ों जो टैसट कराया तो उसकी कल रिपोर्ट जी नैगेटिव आई है। प्रगट सिंह नूं इह तो नहीं लगता कि विधानसभा चो बाहर रखण दे लई प्रगट सिंह दा टैसट इहो जिहा आ गया, क्योंकि बाकी कई MLA नूं शक हैगा सर? नहीं, मैनूं इदां दी गल तां नहीं लगदी, क्योंकि लैब्स दे विच तां मेरा ख्याल आ कि ठीक आ, भी साडा हैल्थ सिस्टम बहुत ज़्यादा चंगा नहीं हैगा, मैं एवें आपां क्लेम करी चलीए, क्योंकि विद द पैसेज ऑफ नंबर ऑफ ईयरस इहदी डिटीरियोरेशन हुई आ, वैसे तो साडे टोटल सिस्टम की डिटीरियोरेशन हुई आ, ते पर मैं क्योंकि टैक्निकल नहीं हैगा इहदे ते कमेंट नहीं करना चाहुंदा। चलो, मैं हुण सर सीधा सवालां ते आ जांदा प्रगट सिंह जी। प्रगट सिंह जी, तुसीं वार वार सरकार ते सवाल चुके सदन दे विच वी, मैं सीधा सवाल ते उहनां, तुसीं कहा सी सरकार कोले निकर लैण जोगे वी पैसे हैं नहीं गे, प्रगट सिंह जी अज पैसे हैगे सर, अज कुछ हैगा सरकार कोले जिहड़ा कि पंजाब दा विकास कर दू? उह KP जी, मैं कभी भी ना तो किसी पोलीटिकल पार्टी को माड़ा समझदा, ना कभी सरकार माड़ा समझदा, लेकिन उन्होंने चला वाले जो बंद माड़े चंगे जरूर है, क्योंकि देखो पंजाब उत्थे ही आ, सिस्टम उत्थे ही आ,
पर जदों बंदे काम नहीं करते। हाँ मैं विधानसभा कहा सी और मैं अज भी उत्थे स्टैंड करदा भी पिछले साढ़े तीन साल असी स्पोर्ट्स का एक भी टेंडर नहीं किया। इस करके मैं कहा सी पैसे हैगे आ, पैसे कितने चले नहीं गए, लेकिन बंदे काम करने की नीयत नहीं है, जां काम करने की कैपेसिटी नहीं है, जां उधर नूं ध्यान नहीं है। नहीं, स्पोर्ट्स साड़ी प्रायोरिटी नहीं हैगी प्रगट सिंह जी। अक्सर जो तुहाडा भी मैं इंटरव्यू सुनना सुनता तो कोई स्पोर्ट्स वाला सवाल शुरू विच नहीं लैके आउंदा गा, सारे तुहाडे सियासी करियर तो शुरू करदे आ, पर स्पोर्ट्स का दर्द है तुहाडे विच मैं शुरू तो देखदा आ रहा प्रगट सिंह जी। स्पोर्ट्स प्रायोरिटी नहीं हैगी साड़ी? देखो के पी जी, मैनू ऐ लगता, देखो जिदा पंजाब च खास करके ड्रग्स की प्रॉब्लम है, पंजाबी देखो एक अग्रैसिव रेस है और ये जिहड़ा यूथ है जे इहदी एनर्जी नूं असीं चैनलाइज नहीं करांगे। और मैं हमेशा ये भी कहना हुंदा कि जिहड़ा जिहड़ी ड्रग्स आ ये एडमिनिस्ट्रेटिव कम सोशल प्रॉब्लम है, क्योंकि कित यह पैटर्नेज हैगी आ, कित पुलिस नहीं ठीक काम करती, लेकिन कितने ना कि सोशल प्रॉब्लम भी हैगी आ कि पंजाबी एक अग्रैसिव रेट होने करके ते पंजाबी की एनर्जी नू चैनलाइज करना बहुत जरूरी है। और इस काम लई मैनू लगता 100-200 करोड़ रुपया जे लग जाए तो पंजाब की पूरी एनर्जी जी चैनलाइज हो सकती है, और उहदे नाल बंदा जो जिहड़ा यूथ है जो शाम नू अंगेज हो जूगा तो मेरा ख्याल है भी काफ़ी पॉजिटिव रिजल्ट जिहड़े वो पंजाब लई देण लग पूगा। जो पंजाब लई देण लग पूगा तो ऑटोमैटिकली हिंदुस्तान लई देण लग पूगा। कैप्टन अमरिंदर सिंह ने गुटका साहब की सहुं चुकी सी, कहिंदे सी मैं नशे का लक तोड़ दूंगा। जे नशे का लक नहीं टुटेगा कैप्ट प्रगट सिंह जी, तो स्पोर्ट्स उन्दे विच वड्डी भूमिका निभा सकती है। जे असी स्पोर्ट्स के वल जाइए तो जिहड़ा यूथ है उन्हां एनर्जी चैनलाइज करनी शुरू करिए, उन्दे लई फंड्स असी रखिए, ग्राउंड्स मेनटेन करिए, क्योंकि ये संकट भी यहोजा चलता पाया। हालांकि दूर की कौड़ी है, पर सवाल यह बनता है कि स्पोर्ट्स ग्राउंडा दे विच लैके जाना जरूरी है यूथ नूं। प्रगट सिंह जी, देखो ये चलो आता करोना का पीरियड, चलो ये एक बैड पीरियड हैगा, सारी दुनिया लई बैड पीरियड हैगा, पर दुनिया के उत्ते जिथे भी ड्रग्स की जां किते वायलेंस की जां होर इदां दीआं प्रॉब्लम्स आईआं ते उहदे विच हमेशा ही स्पोर्ट्स ने बहुत लीडिंग रोल प्ले किया हैगा, ताँ के यूथ एनर्जी नूं चैनलाइज करके। देखो चाइना ने पिछले 30 सालों के यही किया, सो असी क्यों नहीं कर सकते। पंजाबी एक अग्रैसिव रेस है, मैं बार बार ये इस करके स्ट्रेस दिना हूं, पर अनफॉर्चुनेटली असी उहदे जिन्ना ध्यान देना चाहिए उन्ना ध्यान दे नहीं। प्रगट सिंह जी, जां तां फिर स्पोर्ट्स मिनिस्ट्री से सवाल चक सकते हैं आपां, राणा सोढी है जिहड़े स्पोर्ट्स मिनिस्टर, जां कैप्टन अमरिंदर सिंह ते चक सकते हैं, जां ये सवाल खड़ा किया जा सकता है कि प्रगट सिंह हरी जे स्पोर्ट्स मिनिस्टर होंदे तो शायद दिशा निर्देश ते खेड ग्राउंडों की दिशा कुछ होर होनी सी। असी तिन्ने ऑप्शन दे विचों प्रगट सिंह जी कि टेक करना चाहोगे तुसीं? नहीं, गल ये नहीं है, मैं तो कहना देखो चलो कई बार की होंदा कि सरकारा चलाउण लई जिहड़े चीफ मिनिस्टर होंदे उन्हां दी कई कंपल्शन भी होंदी, पोलिटिकल कंपल्शन भी। मैं तो कम करने की गल करदा भी कम करना चाहिए सानू। राणा सोढी भी साढ़े सीनियर हैगे आ, फंक्शनरी हैगे आ गवर्नमेंट दे भी और पार्टी दे भी, बट एट द सेम टाइम जिहड़ा कम करना चाहिए सी कम नहीं कर रहे। मैनू तो इस गल का मलाल है, होर गल कुछ नहीं है। देखो इहदे लई तुहानू जिन्ना चिर तुसीं लीड नहीं करते, देखो जिहड़ा बाबू आ ना, बाबू बेसिकली उहदा बहुत ज़्यादा इंट्रस्ट नहीं है, लेकिन तुसीं लीड करोगे तो बाबू जिहड़ा उह लीड करन लगदी है जी। चलो मैं एक छोटा जिहा ब्रेक लगे वापस आ रहा प्रगट सिंह जी। बाबू केड़ा जिहड़ा लीड नहीं कर रहा है, तो जो लीड का सवाल हो फिर सवाल यह बनता है कि पंजाब के असल मुद्दे है जिहड़े उन्होंने किन्नी चर्चा हो रही है। जो पंजाब कांग्रेस के उन्होंने आपदे विधायक सूबे की सरकार से सवाल चुकते हो तो फिर सवाल पूछना लाजमी हो जाता है। कैप्टन की टीम में प्रगट सिंह वर्गे जिहड़े इंसान है वह कित्थे खड़े है, जदों ये सवाल पूछा जाना चाहिए है कि पंजाब के जिहड़े असल मुद्दों पर ध्यान भटकाने की कोशिश वार बार की जा रही है, उदों जदों खुद सत्ता धिर के विधायक मौजूदा मुख्यमंत्री का ध्यान इन्हां मुद्दों वाल लैके आते हैं तो उदों मुख्यमंत्री उन्होंने किन्ना सुनते हैं, क्योंकि प्रगट सिंह वैसे तो खेड़ते बहुत सोहना रहे हैं, चिट्ठियां भी बहुत सोहनिया लिखते, उन्होंने जवाब की मिलता। ब्रेक तो वापस आके पुछूंगा जरूर। प्रगट सिंह जी, मैं ब्रेक से जाने तो पहले एक सवाल छड़ के गया सीगा, तुसीं चिट्ठियां भी बड़ियां लिखियां कैप्टन अमरिंदर सिंह नूं, उस तो बाद तुहाडी मीटिंग हुंदी है, तुहाडे विरोधी ये सवाल चुकदे आ सर कि चिट्ठी लिखण तो बाद
जिहड़े कांग्रेस के एम एल ए जां तां डिनर कर लैंदे आ लंच कर लैंदे उस डिप्लोमेसी विच पंजाब दे मुद्दे भुल जांदे आ। प्रगट सिंह तुसीं की कहना चाहोगे? देखो मैं इन्हां देखो मैनूं लगदा साडे चीफ मिनिस्टर आ सानूं जाणा चाहीदा और पर गल साफ साफ कहनी चाहीदी आ क्योंकि जे मैं गया भी हाँ तो मैं गल साफ साफ कीती आ चाहे मैं अदरवाइज गया चाहे मैं किसी लंच ते गया ये ठीक है भई कई बार चीफ मिनिस्टर यहो जी गल्लां करदे आ बट एट द सेम टाइम मैं कभी वो मुद्दे नहीं जिहड़े भुलदा जिहड़े बेसिकली पंजाब नाल रिलेटड हैगे आ क्योंकि जे तुसीं हैगे आ तां अल्टीमेटली तुहानूं गल जिहड़ी आ अपने मन की जां जो सिस्टम की गल हैगी उह कहनी चाहीदी आ और डेमोक्रेसी की ब्यूटी भी यही आ। कई बार साढ़े हुण प्रॉब्लम कित्थे आउंदी कि सिस्टम के आले दुआले कई बंदे इहो जिहे इकट्ठे हो जाते आ जिहड़े उस गल नूं रिबेल का नाँ देण लग पैंदे आ। मैनूं ऐ लगदा भी जिहड़ी डेमोक्रेसी आ उह डिस्कशन का दूजा रूप है डिस्कशन करनी चाहीदी आ। कोई जे सियाणा बंदा तुहानूं चंगी सलाह दिंदा जे कोई होर टैक्नोक्रैट्स तुहानूं चंगी सलाह दिंदे आ आई थिंक कि उहनां नूं बुला के साढ़े प्रॉब्लम ही एक आ गई कि असी पोलिटिकल पार्टियां दे विच जिहड़ी इंटरनल डेमोक्रेसी आ उह हौली हौली मुक्की जाण डही आ और उहदे नुकसान ये हो रहे आ कि जिहड़े फैसले हुंदे आ ਉਹ ਕਿਤੇ ਨਾ ਕਿਤੇ ਵਿਦਆਊਟ ਡਿਸਕਸ਼ਨ ਜਿਹੜੇ ਉਹ ਹੁੰਦੇ ਆ। ਪ੍ਰਗਟ ਸਿੰਘ ਕੈਪਟਨ ਸਾਹਿਬ ਸੁਣਦੇ ਆ ਜਦੋਂ ਤੁਸੀਂ ਜਾਣਦੇ ਹੋ ਕੀ ਗੱਲਬਾਤ ਹੁੰਦੀ ਆ? ਹਾਂ ਬਿਲਕੁਲ ਬਿਲਕੁਲ ਸੁਣਦੇ ਆ ਸ਼ਾਇਦ ਕਰਨ ਚਾਹੇ ਨਾ ਕਰਨ ਉਹ ਤਾਂ ਉਹਨਾਂ ਦਾ ਪ੍ਰੈਰੋਗੇਟਿਵ ਆ ਬਟ ਸੁਣਦੇ ਜ਼ਰੂਰ ਆ। ਜਦੋਂ ਤੁਸੀਂ ਗੱਲਬਾਤ ਕਰਦੇ ਆ ਪ੍ਰਗਟ ਸਿੰਘ ਜੀ ਵੈਸੇ ਇਹੋ ਜਿਹੇ ਸਵਾਲ ਕਦੇ ਨਹੀਂ ਆਏ ਹੋਣਗੇ ਤੁਹਾਨੂੰ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਕਿ ਕੈਪਟਨ ਸਾਹਿਬ ਕੋਈ ਹੋਰ ਕੰਮ ਕਰਦੇ ਨੇ ਨਾਲ ਤੇ ਨਾਲ ਬੋਲੋ ਜੀ ਪ੍ਰਗਟ ਸਿੰਘ ਜੀ ਕੀ ਕੰਮ ਹੈ? ਨਹੀਂ ਨਹੀਂ ਇਹੋ ਜਿਹੀ ਗੱਲ ਨਹੀਂ ਹੈ ਫੋਕਸ ਕਰਕੇ ਗੱਲ ਸੁਣਦੇ ਆ ਇਹੋ ਜਿਹੀ ਗੱਲ ਨਹੀਂ। ਪ੍ਰਗਟ ਸਿੰਘ ਹਰਾਂ ਦੇ ਕਿਹੜੇ ਮੁੱਦੇ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਸੁਣੇ ਜ਼ਰੂਰ ਆ ਪੂਰੇ ਨਹੀਂ ਕੀਤੇ? ਨਹੀਂ ਦੇਖੋ ਜਿਹੜੀਆਂ ਬੇਸਿਕ ਜਿਹੜੀਆਂ ਸਾਡੇ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਗੱਲਾਂ ਸੀਗੀਆਂ ਚਾਹੇ ਉਹ ਕਹਿ ਲਓ ਕਿ ਰੇਤਾ ਦਾ ਇਸ਼ੂ ਸੀਗਾ ਚਾਹੇ ਜਿਹੜੀ ਹੈਗੀ ਆ ਲਿਕਰ ਕਾਰਪੋਰੇਸ਼ਨ ਦਾ ਇਸ਼ੂ ਸੀਗਾ ਚਾਹੇ ਪਾਵਰ ਪਰਚੇਜ਼ ਐਗਰੀਮੈਂਟ ਸੀ ਚਾਹੇ ਡਰੱਗਸ ਦੀ ਗੱਲ ਸੀ ਅਤੇ ਚਾਹੇ ਜਿਹੜਾ ਆ ਫੂਡ ਸਕੈਮ ਵਗੈਰਾ ਸੀ ਇਹ ਪੰਜ ਛੇ ਇਸ਼ੂ ਹੈਗੇ ਆ ਜਿਹੜੇ ਪੰਜਾਬ ਨਾਲ ਰਿਲੇਟਡ ਆ ਔਰ ਇਹ ਪਿਛਲੀ ਸਰਕਾਰ ਦੇ ਇਸ਼ੂ ਹੈਗੇ ਆ ਲੇਕਿਨ ਹਜੇ ਵੀ ਅਸੀਂ ਉਹਨਾਂ 'ਤੇ ਜਿੰਨਾ ਸਾਨੂੰ ਧਿਆਨ ਦੇਣਾ ਚਾਹੀਦਾ ਸੀ। ਮੈਂ ਨਹੀਂ ਕਹਿੰਦਾ ਜੇ ਕੋਈ ਮੰਨ ਲਓ ਇਰੀਗੇਸ਼ਨ ਸਕੈਮ ਦੇ ਵਿੱਚ ਜੇ ਕੋਈ ਆਫਿਸਰ ਹੈ ਜਾਂ ਮਿਨਿਸਟਰਸ ਹੈਗੇ ਆ ਅਤੇ ਜੇ ਉਹਨਾਂ ਨੂੰ ਕਲੀਨ ਚਿੱਟ ਦੇਣੀ ਆ ਉਹਨਾਂ ਦੀ ਇਨਵੈਸਟੀਗੇਸ਼ਨ ਕਰੋ ਕਲੀਨ ਚਿੱਟ ਦੇ ਦਿਓ। ਮੈਂ ਤਾਂ ਨਹੀਂ ਮੈਂ ਕਦੀ ਗੱਲ ਇਹ ਕਹਿੰਦਾ ਨਹੀਂ ਹੈ ਲਿੰਗਰ ਔਨ ਨਹੀਂ ਕਰਨਾ ਚਾਹੀਦਾ ਲੇਕਿਨ ਉਹ ਇਸ ਇਸ਼ੂ ਨੂੰ ਐਡਰੈਸ ਜ਼ਰੂਰ ਕਰਨਾ ਚਾਹੀਦਾ ਖਾਸ ਕਰਕੇ ਜਿੱਦਾਂ ਪਾਵਰ ਪਰਚੇਜ਼ ਐਗਰੀਮੈਂਟ ਹੈਗੇ ਆ ਉਹ ਪਿਛਲੀ ਸਰਕਾਰ ਨੇ ਕੀਤੇ ਸੀ ਅਸੀਂ ਉਹਨਾਂ ਨੂੰ ਰਿਵਿਊ ਨਹੀਂ ਕਿਉਂ ਨਹੀਂ ਕਰ ਰਹੇ ਅਸੀਂ ਉਹਨਾਂ ਨੂੰ ਬੇਸਿਕਲੀ ਈਵਨ ਕੈਪਟਨ ਸਰ ਸਾਹਿਬ ਨੇ ਪਿਛਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਸੀ ਵੀ ਅਸੀਂ ਵਾਈਟ ਪੇਪਰ ਲੈ ਕੇ ਆਵਾਂਗੇ ਪਰ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀ ਕੋਈ ਗੱਲ ਹੋਈ ਹੈਗੀ ਆ। ਸੋ ਅਸੀਂ ਸਾਨੂੰ ਕਿਸੇ ਚੀਜ਼ ਨੂੰ ਲੁਕਾਉਣਾ ਨਹੀਂ ਚਾਹੀਦਾ ਵੀ ਆਰ ਦਾ ਕਸਟੋਡੀਅਨ ਨੋਟ ਦਾ ਓਨਰਸ ਔਰ ਸਾਨੂੰ ਇਸ ਗੱਲ 'ਤੇ ਬੜਾ ਕਲੀਅਰ ਕੱਟ ਹੋਣਾ ਚਾਹੀਦਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਜਦੋਂ ਅਤੇ ਉਦੋਂ ਗੱਲਾਂ ਜਿਹੜੀਆਂ ਸਾਹਮਣੇ ਸਾਡੇ ਕਲੀਅਰ ਹੋਣੀਆਂ ਚਾਹੀਦੀਆਂ ਵੀ ਹਾਂ ਵੀ ਅਸੀਂ ਆਹ ਕੀਤਾ ਆਹ ਅਸੀਂ ਪਹਿਲਾਂ ਕਿਹਾ ਜ਼ਰੂਰ ਸੀ ਲੇਕਿਨ ਇਹਦੇ ਵਿੱਚ ਆਹ ਪ੍ਰੋਬਲਮ ਸੀਗੀਆਂ ਇਸ ਕਰਕੇ ਇਹ ਲੀਗਲੀ ਟੈਕਨੀਕਲੀ ਨਹੀਂ ਹੋ ਸਕਦਾ ਸੀ। ਸੋ ਮੈਨੂੰ ਲੱਗਦਾ ਕਿ ਕਲੈਰਿਟੀ ਹੋਣੀ ਚਾਹੀਦੀ ਹੈ। ਠੀਕ ਹੈ ਪ੍ਰਗਟ ਸਿੰਘ, ਤੁਸੀਂ ਪੀ ਪੀ ਏ ਦੀ ਜਿਹੜੀ ਗੱਲ ਕਰ ਰਹੇ ਹੋ ਤੁਹਾਨੂੰ ਕਦੇ ਇਹ ਮਹਿਸੂਸ ਹੁੰਦਾ ਕਿ ਨਵਜੋਤ ਸਿੰਘ ਸਿੱਧੂ ਜੇ ਬਿਜਲੀ ਮੰਤਰੀ ਦਾ ਅਹੁਦਾ ਸਾਂਭ ਲੈਂਦੇ ਤਾਂ ਸ਼ਾਇਦ ਥੋੜ੍ਹਾ ਸੌਖਾ ਹੋ ਜਾਂਦਾ ਇਸ ਕਦਮ ਵੱਲ ਅੱਗੇ ਵਧਿਆ ਜਾ ਸਕਦਾ ਸੀਗਾ? ਪ੍ਰਗਟ ਸਿੰਘ ਨੂੰ ਕਦੇ ਲੱਗਿਆ? ਹਾਂ ਦੇਖੋ ਮੈਨੂੰ ਪਰਸਨਲੀ ਤਾਂ ਇਹ ਲੱਗਦਾ ਸੀਗਾ ਕਿ ਹਾਂ ਵੀ ਪਾਵਰ ਜਿਹੜਾ ਪੋਰਟਫੋਲੀਓ ਹੈਗਾ ਉਹ ਲੈ ਲੈਣਾ ਚਾਹੀਦਾ ਬਟ ਉਹਦੀ ਨਵਜੋਤ ਦੀ ਵੀ ਆਪਣੀ ਇੱਕ ਸੋਚ ਸੀਗੀ ਕਿ ਮੋਰਲ ਗਰਾਊਂਡ 'ਤੇ ਵੀ ਜੇ ਮੇਰੀ ਪਰਫੋਰਮੈਂਸ ਜਿਹੜੀ ਹੈਗੀ ਆ ਉਹ ਕੰਪੈਰੀਜ਼ਨ ਜੇ ਦੂਸਰਿਆਂ ਨਾਲ ਕਰਨੀ ਹੈਗੀ ਆ ਉਹ ਆਪਣੀ ਜਗ੍ਹਾ ਕਈ ਵਾਰੀ ਠੀਕ ਹੁੰਦਾ ਬਟ ਮੈਨੂੰ ਲੱਗਦਾ ਕਿ ਜੇ ਪਾਵਰ ਜਿਹੜਾ ਮਹਿਕਮਾ ਲੈ ਲਿਆ ਜਾਂਦਾ ਅਤੇ ਉਹਦੇ ਵਿੱਚੋਂ ਜਿਹੜੀਆਂ ਪਾਵਰ ਪਰਚੇਜ਼ ਐਗਰੀਮੈਂਟਸ ਹੋਏ ਸੀਗੇ ਜਾਂ ਜਿਹੜੀਆਂ ਵੀ ਇਹ ਚੀਜ਼ਾਂ ਹੋਈਆਂ ਸੀਗੀਆਂ ਦੇਖੋ ਕਿਸੇ ਵੀ ਸੂਬੇ ਦਾ ਕਿਸੇ ਵੀ ਦੇਸ਼ ਦਾ ਬਿਜਲੀ ਤੋਂ ਬਿਨਾਂ ਸਰ ਨਹੀਂ ਸਕਦਾ ਲੇਕਿਨ ਅੱਜ ਹਾਲਾਤ ਬਿਜਲੀ ਮਹਿਕਮੇ ਦੇ ਜਾਂ ਬਿਜਲੀ ਦੇ ਸਿਸਟਮ ਦੇ ਕਾਫ਼ੀ ਕਮਜ਼ੋਰ ਹੋ ਚੁੱਕੇ ਆ। ਸਾਡੇ ਕੋਲ ਸਿਰਫ 30% ਸਟਾਫ ਰਹਿ ਗਿਆ ਅਪਗ੍ਰੇਡੇਸ਼ਨ ਜਿੰਨੀ ਹੋਣੀ ਚਾਹੀਦੀ ਸੀ ਹੋਈ ਨਹੀਂ। ਅੱਜ ਜੇ ਪੁਲਿਸ ਤੋਂ ਬਾਅਦ ਕਿਸੇ ਵੀ ਮਹਿਕਮੇ ਦਾ ਪਿੰਡਾਂ ਦੇ ਵਿੱਚ ਰੌਲਾ ਪੈਂਦਾ ਤਾਂ ਉਹ ਬਿਜਲੀ ਮਹਿਕਮੇ ਦਾ ਰੌਲਾ ਪੈਂਦਾ। ਸੋ ਇਸ ਕਰਕੇ ਅਸੀਂ ਇੱਕ ਪਾਸੇ ਤਾਂ ਸਬਸਿਡੀ
बिजली दी देई जा रहे हैगे आ। मैं ये कहना कि वो भी डिबेट कर लेनी चाहिए हैगी आ कि जिहड़े जिहड़े मार्जिनल फार्मर हैगे आ, चाहे वह 5 एकड़ वाले जां 2.5 एकड़ वाले 3 एकड़ वाले जिहड़े वड्डे फार्मरस आ, उन्हां कोलों जे विड्रॉ भी कर लो तो की एडी की गल हैगी आ। लेकिन जे हौली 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 असी कलैप्स करन वल नूं तुरे जा रहे हां, क्योंकि सिस्टम च होया की आ क्यों हुण साढ़े ते अप्रोक्सीमेटली मेरा ख्याल है भी 2.5 लाख करोड़ का कर्जा जिहड़ा हैगा, ते बाकी इंस्टीट्यूशनज नूं जिहड़ा आ चाहे वह PIDB का चाहे होर कारपोरेशन का उन्हों सैपरेट करके, और लेकिन है तो वह पंजाब ते चढ़ रहा ना। तो असी किन्ना क चिर पोलीटिकल पार्टियां सारिया की मैं गल करदा, मैं नॉट ओनली कांग्रेस, कि असी किन्ना क चिर इन चीज़ों झूठ मार मार के करजा चढ़ा चढ़ा के, तो अल्टीमेटली हैल्थ सिस्टम एजुकेशन सिस्टम जिन्हों सानू अपग्रेड करन दी जरूरत हैगी आ, उहदे लई फंडिंग कित्थों आऊगी? क्योंकि हुण तां MSP तों भी गवर्नमेंट ऑफ इंडिया हथ खिची जाण डई हैगी आ। ये ठीक है भी अकाली दल जरूर कहिंदा भी असीं ये MSP बंद भावें नहीं होनी, बट जे तुसीं उहनूं खरीद ही नहीं करना तो फिर MSP तो 23 होर फसलों पर भी हैगी आ, उह तां कदी बाकी तां चक्कियां नहीं गईआं सवाए झोने तों तां कणक तों, क्योंकि उहदे नाल अप्रोक्सीमेटली 65,000 करोड़ रुपया पंजाब की इकोनमी के आता, जिहदे नाल मंडी बोर्ड सड़कां भी बनाउंदा हैगा, आढ़तीए भी उहदे विचों पैसे आढ़त नूं भी जांदे आ, फिर किसान नूं जांदे आ, किसान किते ना किते दुकान ते जांदा, किते विआह करदा, किते कुछ करदा, उह पंजाब की इकोनमी की सर्कूलेशन उत्थों हुंदी हैगी आ। सो इस करके इन सारिया चीज़ों मद्देनज़र रखते हुए सानू बेसिकली शॉर्ट टर्म ते लोंग टर्म गवर्नमेंट के जिहड़े गोल्स हैगे आ जां उहदे पिछे सानू पहरा देण की जरूरत हैगी आ, क्योंकि इन्ना यह सौखा नहीं है। आने वाला समा पंजाब लई मैं समझदा इदों भी माड़ा हैगा जे असीं अज भी किते उहदे ते सुधार ना कीते। ਫਰਕਰ ਸਿੰਘ ਜੀ, ਵੈਸੇ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਤੁਹਾਡੇ ਬੜੇ ਨਿੱਜੀ ਰਿਸ਼ਤੇ ਵੀ ਹੈਗੇ ਆ, ਤੁਹਾਡੇ ਆਪਸ ਵਿੱਚ ਚੰਗਾ ਦੋਸਤੀ ਵਾਲੇ ਰਿਸ਼ਤੇ ਹੈਗੇ ਆ, ਤੁਸੀਂ ਸਪੋਰਟਸ ਪਰਸਨ ਨੂੰ ਆਪਸ ਵਿੱਚ ਇਹੋ ਜਿਹੀ ਦੋਸਤੀ ਹੋਣੀ ਚਾਹੀਦੀ ਹੈ, ਪਰ ਕਦੇ ਨਵਜੋਤ ਸਿੰਘ ਸਿੱਧੂ ਨਾਲ ਤੁਹਾਡੀ ਇਸ ਮੁੱਦੇ ਬਾਰੇ ਚਰਚਾ ਹੋਈ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਸੀਂ ਇਹ ਚੱਲਦੇ ਤਾਂ ਸ਼ਾਇਦ ਹੋ ਸਕਦਾ ਅਸੀਂ ਕਈ ਮੁੱਦਿਆਂ ਨੂੰ ਸੁਲਝਾਉਣ ਵਿੱਚ ਕਾਮਯਾਬ ਹੋ ਜਾਂਦੇ? ਕਦੇ ਇਹ ਇਹੋ ਜਿਹੀ ਚਰਚਾ ਹੋਈ ਹੈ ਪ੍ਰਗਟ ਸਿੰਘ ਜੀ? ਵੈਸੇ ਇਹ ਨਿੱਜੀ ਸਵਾਲ ਵੀ ਹੈ ਨਾਲ ਤੁਹਾਨੂੰ। देखो हो सकता क्योंकि वह मिनिस्टर सी, शायद इन्हों की कैबिनेट के कित डिस्कशन हुई हो, परसनल लैवल से हुई हो, पर मैं तो हमेशा देखो गल ये आ गल कहनी चाहिए आ, गल उनू एग्जीक्यूट करवानी चाहिए आ, सानू खड़ के करन दी जरूरत है। मैं तो यही कहना भी वर्तमान समा जिहड़ा हुंदा, वर्तमान समा कई बार निकल जाता, समय तो तुरे जाने आ। मैं तो हमेशा ये कहना भी अकबर नहीं रहा, बाबर नहीं रहा, तो रहना किसी ने भी नहीं है, लेकिन गल तो यह भी तुसी दे के की जाने, लीगेसी तुहाडी की हैगी आ, तुसी आने वाली जनरेशन। देखो पंजाब बेसिकली साफ सुथरा एनवायरमेंट, बहुत वधिया पानी, जरखेज मिट्टी, तो असी चलो पहला तो आजादी की लड़ाई लड़ते रहे 1947 तो बाद साढ़े चो ही किसी ने इनू राज कीता ना, कंट्रोल कीता, तो अज पंजाब नू असी देखो पानी साडा गंधला हो गया तो नीवा हो गया। मेरा ख्याल है भी थले 137 ब्लॉक्स के 110 ब्लॉक जिहड़े वो ऑलमोस्ट ड्राई ब्लॉक्स जिहड़े आ उधर नू जा रहे हैगे आ। अच्छा मिट्टी साडी खराब हो गई, असी जिहड़ा पेस्टिसाइड पा पा के असी अपनी सेहत ना खिलवाड़ कर लिया, और असी 2.5 लाख करोड़ का 2.75 लाख करोड़ का कर्जा जिहड़ा चाढ़ दिता, तो अजे असी बहुत सियाने, असी अजे बहुत विजनरी हैगे आ, क्योंकि इदां दी विजन जे आने वाले जे होर 10-20 सालों तई, ईवन जदों पावर परचेज एग्रीमेंट की गल ही करा तो आने वाले 5-7 सालों तई 20-22 रुपये बिजली का एक यूनिट हो जूगा। इंडस्ट्री की कि गल करते हैं, उदों तो साढ़े को इनफैक्ट भी बल्ब जगाना भी औखा हो जाना है। बहुत इंपोर्टेंट पॉइंट तुसीं लैके आए प्रगट सिंह जी, बड़िया संजीदगी वाली गल्लां तुसीं कर रहे हो। छोटा वक्फा लैके वापस आ रहे हैं प्रगट सिंह हरा, तो यह सवाल होगा जरूर, क्योंकि श्रोमणी अकाली दल भी रहे हैं, श्रोमणी अकाली दल तो कांग्रेस विच आ के प्रगट सिंह नूं की बदलाव महसूस होया? पंजाब दे हितां दा असर राखा कौन है? वैसे तो सारे आपदे आप नूं कहिंदे आ असी राखे हां, असी हितैषी हां, पर असर राखा कौन है? प्रगट सिंह मैनूं लगदा सानूं सीधे तरीके नाल सही तरीके नाल दस सकते हैं, क्योंकि हमेशा ये कोशिश करते हैं कि मैं सीधी गल करा, तो मेरा भी सवाल सीधा ही होगा। वापस आ रहे हैं प्रगट सिंह जी, सर तुसीं पॉलिटिक्स दे विच आए, श्रोमणी अकाली दल तुसीं ज्वाइन कीती, उस तो बाद तुसी कांग्रेस विच आए, सर फर्क कोई महसूस हुंदा दोनों पार्टियां दे विच सिद्धांतक तौर ते, सर विचारक तौर ते? KP मैनूं ऐ लगदा यार कि असी जां तां साडी करैक्टर ही इहो जिहा हैगा, ते पहला असी उहो ही इशू खड़े करदे आ,
फिर जदों उस इशू ते सत्ता हासिल कर लेने फिर आप भी उही काम करते हैं। मैं दोनों पार्टियां की गल ही करदा, मैं किसी मैनू ऐ लगता कि साढ़े जां तां करैक्टर दे विच कोई प्रॉब्लम है। मैं जिहड़ी महसूस करदा हैगा कि इंटरनल डेमोक्रेसी जिहड़ी आ होनी चाहीदी, इंटैलीजेंसिया अल्टीमेटली प्रवेल करना चाहीदा, क्योंकि जे इंटैलीजेंसिया प्रवेल नहीं करूगा, क्योंकि सत्ता दे गलियारे दे विच कुछ कहो जिहे बंदे भारू हो जांदे आ, जिहड़े कई वारी इह गल जचा दिंदे आ कि ना ना उहदी कोई जरूरत नहीं है, उह तां रबैल है, उह तां फलाना है, उह तां टिमकड़ा आ। क्योंकि कोई भी बंदा सुपर ह्यूमन बीइंग नहीं हो सकता, उहनूं एक्सपर्ट्स की जरूरत हुंदी आ, उहनूं हर फील्ड दे एक्सपर्ट्स की जरूरत हुंदी आ, और उहनूं सियाणे बंदियां नूं नाल लै के, क्योंकि जरूरी नहीं हुंदा जदों तुसीं रैलियां की गल होर हुंदी आ, गल्लां करन की गल होर हुंदी आ, जदों एग्जीक्यूशन करनी आ। मैं तां इह वी सोचदा हुंदा ਵੀ ਕਿਉਂ ਨਹੀਂ ਕਿਸੇ ਮਿਨਿਸਟਰੀ ਦੇ ਨਾਲ ਪੰਜ ਪੰਜ ਬੰਦਿਆਂ ਦਾ ਐਕਸਪਰਟ ਪੈਨਲ ਹੋਵੇ, ਜਿਹੜੇ ਹਮੇਸ਼ਾ ਲੌਂਗ ਟਰਮ ਅਤੇ ਸ਼ੋਰਟ ਟਰਮ ਦੇ ਗੋਲ ਨੂੰ ਅਚੀਵ ਕਰਨ, ਪੋਲਿਸੀਜ਼ ਨੂੰ ਡਿਫਾਈਨ ਕਰਨ, ਵੀ ਤਾਂ ਕਿ ਬਿਊਰੋਕਰੈਟ ਵੀ ਬਹਿ ਜਾਵੇ ਉੱਥੇ, ਪੋਲੀਟੀਸ਼ੀਅਨ ਵੀ ਬੈਠ ਜਾਵੇ। ਦੇਖੋ ਮੈਂ ਆਈ ਐਮ ਵੈਰੀ ਕਲੀਅਰ ਕਿ ਮੈਂ ਹਰ ਫੀਲਡ ਦਾ ਮਾਸਟਰ ਨਹੀਂ ਹੋ ਸਕਦਾ। ਮੈਨੂੰ ਮੰਨ ਲਓ ਕੱਲ੍ਹ ਨੂੰ ਕੋਈ ਮਿਨਿਸਟਰ ਬਣ ਜਾਂਦਾ ਹੈਗਾ, ਮੈਨੂੰ ਲੱਗਦਾ ਕਿ ਮੈਨੂੰ ਉਸ ਫੀਲਡ ਦੇ ਐਕਸਪਰਟਸ ਦੀ ਜ਼ਰੂਰਤ ਹੈਗੀ ਆ। ਹੁਣ ਕੇ ਪੀ ਦਾ मीडिया फील्ड दे विच अपना तजर्बा हैगा, मेरा अपना तजर्बा हैगा, जे असीं स्पोर्ट्स दे नाल किते मीडिया दी गल करांगे तां मैनूं लगदा मीडिया एक्सपर्ट्स नूं सानूं नाल लैणा चाहीदा। सिमिलरली फाइनांस वाले हैगे आ, एग्रीकल्चर वाले हैगे आ, हैल्थ वाले हैगे आ। सानूं कई वारी भुलेखा बड़ा पै जांदा, और मैनूं कदी इस गल दा भुलेखा नहीं रहिंदा ਵੀ ਯਾਰ ਗੱਲ ਪੁੱਛ ਲਓ ਜੇ ਸਾਨੂੰ ਨਹੀਂ ਪਤਾ ਹੈਗਾ, ਤਾਂ ਕਿ ਅਸੀਂ ਪੰਜਾਬ ਦਾ ਡਿਸੀਜ਼ਨ ਲੈਣਾ, ਅਸੀਂ ਇੱਕ ਸੂਬੇ ਦਾ ਡਿਸੀਜ਼ਨ ਲੈਣਾ। ਮੈਨੂੰ ਲੱਗਦਾ ਮੈਨੂੰ ਤਾਂ ਜੇ 50 ਬੰਦਿਆਂ ਤੋਂ ਵੀ ਪੁੱਛਣਾ ਪਵੇ ਮੈਨੂੰ ਪੁੱਛ ਲੈਣਾ ਚਾਹੀਦਾ। ਪ੍ਰਕਾਸ਼ ਜੀ, ਮੈਨੂੰ ਤੁਹਾਡੇ ਸਵਾਲ ਤੋਂ, ਤੁਹਾਡੇ ਜਵਾਬ ਤੋਂ ਇਉਂ ਮਹਿਸੂਸ ਹੋ ਰਿਹਾ ਕਿ ਇਹ ਜਿਹੜੀ ਪੋਲਿਟਿਕਸ ਹੈ ਇਹ ਟੀਮ ਗੇਮ ਨਹੀਂ ਹੈਗੀ, ਇੰਡੀਵਿਜੁਅਲ ਹੈ, ਵਨ ਮੈਨ ਆਰਮੀ, ਵਨ ਮੈਨ ਸ਼ੋਅ ਸਥਾਪਿਤ ਕੀਤਾ ਜਾ ਰਿਹਾ। ਇਹ ਬੇਸਿਕਲੀ ਤਾਂ ਮੈਂ ਤਾਂ ਇਸੇ ਕਰਕੇ ਕਹਿ ਰਿਹਾ ਵੀ ਜਿਹੜੀ ਡੈਮੋਕ੍ਰੇਸੀ ਆ ਸਾਡੀ, ਉਹਦਾ ਰੂਪ ਜਿਹੜਾ ਡਿਫਰੈਂਟ ਹੋ ਗਿਆ, ਕਿਉਂਕਿ ਪਹਿਲਾਂ ਉਹੀ ਗੱਲਾਂ ਸੱਤਾ ਹਾਸਲ ਕਰਨ ਲਈ ਕਰਨੀਆਂ, ਫਿਰ ਆਪ ਵੀ ਉਹੀ ਕਰਨੀਆਂ, ਫਿਰ ਉੱਥੇ ਇੱਕ ਸਮੂਹ ਜਿਹਾ ਇਕੱਠਾ ਹੋ ਜਾਂਦਾ, ਇੱਕ ਗਰੋਹ ਵੀ ਕਹਿਣਾ ਕੋਈ ਬੁਰੀ ਗੱਲ ਨਹੀਂ ਹੈ। ਮੈਨੂੰ ਲੱਗਦਾ ਕਿ ਸਾਨੂੰ ਸੀਰੀਅਸਨੈਸ ਦੇ ਵਿੱਚ, ਕਿਉਂਕਿ ਅਲਟੀਮੇਟਲੀ ਅਸੀਂ ਸੂਬੇ ਦੇ ਲੋਕਾਂ ਦਾ ਆਉਣ ਵਾਲਾ ਸਮਾਂ ਜਿਹੜਾ ਆ ਉਹਨੂੰ ਵਿਜੂਲਾਈਜ਼ ਕਰ ਰਹੇ ਹਾਂ, ਵਰਤਮਾਨ ਸਮੇਂ ਦੇ ਵਿੱਚ ਇਨਸਾਫ਼ ਦੀ ਗੱਲ ਕਰ ਰਹੇ ਹਾਂ ਕਿ ਸਾਨੂੰ ਉਹਦਾ ਆਪਟੀਮਮ ਲੈਵਲ ਜਿਹੜਾ ਆ ਕਿਸ ਲੈਵਲ ਤੱਕ ਲਿਆ ਕੇ। ਮੰਨ ਲਓ ਹੁਣ ਲਿਕਰ ਕਾਰਪੋਰੇਸ਼ਨ ਆ, ਜੇ ਲਿਕਰ ਕਾਰਪੋਰੇਸ਼ਨ ਬਣ ਜਾਂਦੀ, ਜਿੰਨੀ ਕੁ ਗੱਲ ਮੈਨੂੰ ਸਿੰਪਲ ਵੇ 'ਚ ਸਮਝ ਆਉਂਦੀ ਆ, ਵੀ ਮੰਨ ਲਓ 150 ਜਾਂ 200 ਦੀ ਇੱਕ ਬੋਤਲ ਹੈਗੀ, ਉਹ ਬਾਜ਼ਾਰ 'ਚ 800 ਦੀ ਵਿਕਦੀ ਆ, ਅਤੇ ਉਹਦੇ 'ਤੇ 100-150 ਰੁਪਈਆ ਐਕਸਾਈਜ਼ ਲੱਗਦੀ ਆ, ਬਾਕੀ 400-450 ਜਿਹੜਾ ਆ ਉਹ ਬੇਸਿਕਲੀ ਜਿਹੜੇ ਆਫਿਸਰ ਆ ਜਾਂ ਪੋਲੀਟੀਕਲ ਸਿਸਟਮ ਹੈ ਜਾਂ ਇਹ ਜਿਹੜੇ ਬੰਦੇ ਹੈਗੇ ਆ, ਇਹ ਰਲ ਕੇ ਕਿਤੇ ਨਾ ਕਿਤੇ ਠੇਕੇਦਾਰ ਹੈਗੇ ਇਹ ਖਾ ਲੈਂਦੇ ਆ। ਅਤੇ ਜੇ ਕਾਰਪੋਰੇਸ਼ਨ ਬਣ ਜੂਗੀ, ਨਾਲੇ ਤਾਂ 50,000 ਨੌਕਰੀ ਜਨਰੇਟ ਹੋ ਜੂਗੀ, ਅਤੇ ਨਾਲੇ ਜਿਹੜਾ ਆ ਉਹ ਸਾਡਾ ਸਿਸਟਮ ਜਿਹੜਾ ਆ ਉਹ ਠੀਕ ਹੋ ਜੂਗਾ, ਉਹਦੇ ਨਾਲ ਫਾਈਨੈਂਸ ਜਿਹੜੇ ਬੈਟਰ ਹੋ ਜਾਣਗੇ। ਜੇ ਸਾਨੂੰ 5-7,000 ਕਰੋੜ ਰੁਪਈਆ ਵੀ ਵੱਧ ਆਉਣ ਲੱਗ ਪਵੇ, ਤਾਂ 5-7,000 ਕਰੋੜ ਦਾ ਪੰਜਾਬ ਤੋਂ ਭਾਰ ਤਾਂ ਘੱਟ ਹੋਊਗਾ ਨਾ। ਅਸੀਂ ਉਹਨੂੰ ਐਜੂਕੇਸ਼ਨ ਸਿਸਟਮ ਲਈ ਵਰਤ ਸਕਦੇ ਹਾਂ, ਅਸੀਂ ਹੈਲਥ ਸਿਸਟਮ ਲਈ ਵਰਤ ਸਕਦੇ ਹਾਂ, ਅਸੀਂ ਉਹਨੂੰ ਹੋਰ ਅਲਟਰਨੇਟ ਚੀਜ਼ਾਂ ਲਈ ਵਰਤ ਸਕਦੇ ਹਾਂ, ਤਾਂ ਕਿ ਅਸੀਂ ਆਪਣੇ ਆਉਣ ਵਾਲੀ ਯੰਗਰ ਜਨਰੇਸ਼ਨ ਨੂੰ ਸ਼ੇਪ ਅਪ ਕਰ ਸਕੀਏ, ਉਹਨੂੰ ਬੈਟਰ ਐਜੂਕੇਸ਼ਨ ਦੇ ਸਕੀਏ, ਬੈਟਰ ਹੈਲਥ ਸਰਵਿਸਿਜ਼ ਦੇ ਸਕੀਏ, ਤਾਂ ਕਿ ਜਿਹੜਾ ਸਾਡਾ ਆਉਣ ਵਾਲਾ ਸਮਾਂ ਆ, ਆਉਣ ਵਾਲਾ ਜਿਹੜਾ, ਦੇਖੋ ਆਉਣ ਵਾਲਾ ਭਵਿੱਖ ਤਾਂ ਯੰਗ ਜਨਰੇਸ਼ਨ ਕੋਲ ਆ, ਅਤੇ ਜੇ ਯੰਗ ਜਨਰੇਸ਼ਨ ਨੂੰ ਅਸੀਂ ਸ਼ੇਪ ਅਪ ਨਾ ਕੀਤਾ, ਅਤੇ ਉਹ ਵੀ ਉੱਦਾਂ ਦੇ ਹੋਣਗੇ ਫਿਰ ਜਿੱਦਾਂ ਦੇ ਅਸੀਂ ਉਹਨਾਂ ਨੂੰ ਸ਼ੇਪ ਅਪ ਕੀਤਾ ਹੈਗਾ, ਉਹਨਾਂ ਦਾ ਕਸੂਰ ਤਾਂ ਹੈ ਨਹੀਂ ਗਾ। ਇਹਦਾ ਮਤਲਬ ਮੈਂ ਇਹ ਮੰਨ ਕੇ ਚੱਲਾਂ ਕਿ ਕੈਪਟਨ ਦੀ ਟੀਮ ਵਿੱਚ ਸਾਬਕਾ ਕਪਤਾਨ ਦੀ ਸੁਣੀ ਨਹੀਂ ਜਾ ਰਹੀ। ਦੇਖੋ ਕੇਪੀ ਜੀ, ਇਹ ਸਾਰਿਆਂ ਦਾ, ਦੇਖੋ ਇੱਕ ਟੀਮ ਹੈ, ਮੈਂ ਤਾਂ ਟੀਮ ਸਮਝਦਾ, ਜੇ ਮੰਨ ਲਓ 80 MLA ਹੈਗੇ ਆ, ਉਹਦੇ ਵਿੱਚੋਂ 17-18 ਮਿਨਿਸਟਰਸ ਹੈਗੇ ਆ, ਚੀਫ ਮਿਨਿਸਟਰ ਹੈ, MLAs ਹੈਗੇ ਆ, ਮੈਂ ਆਪਣਾ ਰੋਲ ਜਿਹੜਾ ਆ, ਕਿਉਂਕਿ ਮੈਨੂੰ ਆਪਣੀ ਸਾਈਡ 'ਤੇ ਖੇਡਣ ਦੀ ਆਦਤ ਹੈ, ਮੈਂ ਤਾਂ ਆਪਣਾ ਰੋਲ ਪਲੇ ਕਰਦਾ ਕਿ ਪਹਿਲਾਂ ਮੈਂ ਕਮਰੇ 'ਚ ਬਹਿ ਕੇ ਕਹਿੰਦਾ, ਜੇ ਕਮਰੇ 'ਚ ਬਹਿ ਕੇ ਕੋਈ ਨਹੀਂ ਸੁਣਦਾ ਫਿਰ ਮੈਂ ਚਿੱਠੀ ਲਿਖ ਕੇ ਕਹਿੰਦਾ, ਫਿਰ ਜੇ ਨਹੀਂ ਕਹਿੰਦਾ ਤਾਂ ਫਿਰ ਮੈਂ ਪਬਲਿਕ ਪਲੈਟਫਾਰਮ 'ਤੇ ਕਹਿੰਦਾ ਵੀ ਹਾਂ ਵੀ ਆਹ ਗੱਲ ਹੋਣੀ ਚਾਹੀਦੀ ਆ, ਇਹ ਲੋਕਾਂ ਦੇ ਵਿੱਚ ਜਾਣੀ ਚਾਹੀਦੀ ਹੈ, ਕਿਉਂਕਿ ਅਲਟੀਮੇਟਲੀ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਆ, ਅਤੇ ਅਸੀਂ ਕੱਲ੍ਹ ਨੂੰ ਲੋਕਾਂ ਦੇ ਵਿੱਚ ਹੀ ਜਾਣਾ। ਸੋ ਇਸ ਕਰਕੇ ਸਾਨੂੰ ਜਿਹੜੀ ਡਿਸਕਸ਼ਨ ਤੋਂ ਕਦੀ ਵੀ ਸ਼ਰਮ ਨਹੀਂ ਆਉਣੀ ਚਾਹੀਦੀ, ਸਾਨੂੰ ਰਾਦਰ ਡਿਸਕਸ਼ਨ ਖੁੱਲ੍ਹ ਕੇ ਕਰਨੀ ਚਾਹੀਦੀ ਆ। ਔਰ ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਵੀ ਯਾਰ ਹੱਥ ਖੜ੍ਹਾ ਕਰਕੇ ਬੰਦਾ ਜੇ ਗਲਤੀ ਵੀ ਹੋ ਜਾਵੇ
ਤੇ ਉਹਨੂੰ ਮੰਨ ਲੈਣਾ ਚਾਹੀਦਾ ਵੀ ਇਹ ਗਲਤੀ, ਕਿਉਂਕਿ ਜਦੋਂ ਤੱਕ ਜ਼ਿੰਦਗੀ ਦੇ ਵਿੱਚ ਤੁਸੀਂ ਗਲਤੀ ਨਹੀਂ ਮੰਨੋਗੇ ਉਦੋਂ ਤੱਕ ਤੁਸੀਂ ਇੰਪਰੂਵਮੈਂਟ ਦੇ ਪਾਸੇ ਨਹੀਂ ਜਾਓਗੇ। ਪ੍ਰਗਟ ਸਿੰਘ ਜੀ, ਇਹ ਸਪੋਰਟਸ ਦੇ ਮੈਦਾਨ ਵਿੱਚ ਹੋ ਸਕਦਾ ਕਿ ਅਸੀਂ ਹੱਥ ਖੜਾ ਕਰਕੇ ਗਲਤੀ ਮੰਨ ਲਈਏ ਕਿ ਯੈਲੋ ਕਾਰਡ ਮੈਨੂੰ ਦਿਖਾ ਦਿਓ ਜਾਂ ਰੈੱਡ ਕਾਰਡ ਦਿਖਾ ਦਿਓ, ਇਹ ਪੋਲੀਟੀਕਲ ਗਰਾਊਂਡ ਹੈ ਪ੍ਰਗਟ ਸਿੰਘ ਜੀ? ਇੱਥੇ ਸ਼ਾਇਦ ਗਲਤੀ, ਇੱਥੇ ਸ਼ਾਇਦ ਗਲਤੀ ਮੰਨੀ ਨਹੀਂ ਜਾਂਦੀ। ਦੇਖੋ, ਪੋਲੀਟਿਕਸ ਦੇ ਨਾ ਲੋਕਾਂ ਨੇ ਮਾਇਨੇ ਬਦਲ ਦਿੱਤੇ, ਪੋਲੀਟਿਕਸ ਨੂੰ ਗੰਧਲਾ ਕਰ ਦਿੱਤਾ। ਅੱਛਾ, ਉਹ ਕਈ ਵਾਰੀ ਮੈਂ ਦੇਖਦਾ, ਕਈ ਵਾਰੀ ਨਾ ਤੁਸੀਂ ਕਈ ਵਾਰੀ ਬੱਚਿਆਂ 'ਚ ਜਾਂਦੇ ਆ ਅਤੇ ਉਹ ਤੁਹਾਨੂੰ ਜਦੋਂ ਮੈਨੂੰ ਐਜ਼ ਏ ਪ੍ਰਗਟ ਸਿੰਘ ਫਾਰਮਰ ਇੰਡੀਅਨ ਹਾਕੀ ਕੈਪਟਨ ਇੰਟਰੋਡਿਊਸ ਕਰਦੇ ਤਾਂ ਲੋਕਾਂ ਦੇ ਹਾਓ ਭਾਓ ਹੋਰ ਹੁੰਦੇ ਆ, ਜਦੋਂ ਮੈਨੂੰ ਐਜ਼ ਏ ਪੋਲੀਟੀਸ਼ੀਅਨ ਇੰਟਰੋਡਿਊਸ ਕਰਦੇ ਆ ਤਾਂ ਉਹਨਾਂ ਦੇ ਹਾਓ ਭਾਓ ਜਿਹੜੇ ਬੱਚੇ ਖਾਸ ਕਰਕੇ ਜਿਹੜੇ ਯੰਗ ਜਨਰੇਸ਼ਨ ਆ, ਅਤੇ ਮੈਨੂੰ ਉਹ ਫੀਲਿੰਗ ਆਉਂਦੀ ਆ ਵੀ ਇਹ ਪੋਲੀਟੀਸ਼ੀਅਨਸ ਨੂੰ ਲੋਕੀ ਕਿੰਨਾ ਨਫ਼ਰਤ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਅਸੀਂ ਉਹਨਾਂ ਦਾ ਸਹੀ ਤਰਜਮਾ ਨਹੀਂ ਕਰਦੇ, ਸਹੀ ਗੱਲ ਨਹੀਂ ਕਹਿੰਦੇ। ਅਸੀਂ ਗੱਲ ਸੱਚ ਕਹਿ ਦਈਏ, ਜੇ ਬਈ ਤੁਹਾਨੂੰ ਚੰਗਾ ਲੱਗਦਾ ਫਿਰ ਵੋਟ ਪਾ ਦਿਓ, ਕਿਉਂਕਿ ਇਹ ਝੂਠ ਹੁਣ ਬੋਲਿਆ ਨਹੀਂ ਜਾਣਾ, ਕਿਉਂਕਿ ਬੋਲ ਬੋਲ ਕੇ ਅਲਟੀਮੇਟਲੀ ਤੁਸੀਂ ਕਿੱਥੇ ਪਹੁੰਚ ਜਾਓਗੇ? ਤੁਸੀਂ ਮੰਨ ਲਓ ਕਈ ਵਾਰੀ ਪੰਜ ਪੰਜ ਛੇ ਛੇ ਵਾਰੀ ਦੇ ਬਣੇ ਹੋਏ ਐਮ ਐਲ ਏ, ਮਨਿਸਟਰਸ, ਚੀਫ ਮਨਿਸਟਰਸ, ਅਤੇ ਲੋਕਾਂ ਦੇ ਵਿੱਚ ਜੇ ਜਲੀਲ ਹੁੰਦੇ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਯਾਰ ਲੈਟ ਦਾ ਯੰਗ ਜਨਰੇਸ਼ਨ ਟੇਕ ਓਵਰ, ਕਿ ਹਾਂ ਵੀ ਆਹ ਹੈਗੀ ਆ, ਇੰਨੀ ਕੁ ਗੱਲ ਹੈਗੀ ਆ। ਹੁਣ ਜੇ ਸਾਡੇ 'ਤੇ ਕਰਜ਼ਾ ਹੈਗਾ ਤਾਂ ਹੈਗਾ, ਉਹ ਚੜ੍ਹਿਆ ਕਿੱਦਾਂ, ਉਹ ਹੈਗਾ, ਲੇਕਿਨ ਅੱਜ ਸਾਡੇ ਕੋਲ ਸਮਾਂ ਅੱਜ ਤਾਂ ਹੈਗਾ ਆ ਨਾ, ਵੀ ਜੇ ਅਸੀਂ ਉਹਦੇ ਵਿੱਚ ਇੰਪਰੂਵਮੈਂਟ ਕਰ ਸਕੀਏ, ਅਤੇ ਜੇ ਅਸੀਂ ਉਹਦੇ ਵਿੱਚ ਇੰਪਰੂਵਮੈਂਟ ਕਰਨ ਦੇ ਵਿੱਚ ਫੇਲ ਹੁੰਦੇ ਹਾਂ ਤਾਂ ਫਿਰ ਅਸੀਂ ਵੀ ਗੁਨਾਹਗਾਰ ਹੈਗੇ ਹਾਂ, ਸਾਨੂੰ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ। ਪ੍ਰਗਟ ਸਿੰਘ ਦਾ ਹੁਣ ਪੋਲੀਟਿਕਸ ਦੇ ਵਿੱਚ ਵੀ ਤਜਰਬਾ ਬਹੁਤ ਹੋ ਗਿਆ। ਪ੍ਰਗਟ ਸਿੰਘ ਨੂੰ ਕਦੇ ਐਂ ਲੱਗਿਆ ਕਿ ਜਦੋਂ ਇੱਕ ਵਾਰੀ ਹਾਕੀ ਟੰਗਤੀ ਸੀਗੀ, ਇਹ ਪੋਲੀਟਿਕਸ ਦੀ ਪਾਰੀ ਇਹ ਵੀ ਟੰਗ ਦਿੱਤੀ ਜਾਵੇ, ਕਦੇ ਐਂ ਮਹਿਸੂਸ ਹੋਇਆ? ਦੇਖੋ, ਥੋੜ੍ਹਾ ਜਿਹਾ ਤਾਂ ਹਜੇ ਲੜਾਂਗੇ ਕੇਪੀ, ਦੇਖੋ ਥੋੜ੍ਹਾ ਜਿਹਾ ਮੇਰਾ, ਕਿਉਂਕਿ ਇਹ ਤਾਂ ਹੈ ਵੀ, ਕਿਉਂਕਿ ਬਹੁਤ ਜ਼ਿਆਦਾ ਮੈਂ ਕਹਾਂ ਵੀ ਮੈਂ ਇਹਦੇ 'ਚ ਲਿੰਗਰ ਔਨ ਕਰਨਾ, ਵੀ ਚੁੱਪ ਕਰਕੇ ਬੈਠੇ ਰਹਿਣਾ, ਅਤੇ ਜੇ ਕੁਛ ਨਹੀਂ ਕਰ ਸਕਦੇ ਹੋਏ, ਜਿੱਦਣ ਐਂ ਲੱਗਿਆ ਵੀ ਯਾਰ ਹੁਣ, ਕਿਉਂਕਿ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜੇ ਆਪਣੀ ਸਾਈਡ 'ਤੇ ਵੀ ਜਿੰਨਾ ਖੇਡੀ ਚਲੋ, ਅਤੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਮੈਂ ਕਿਤੇ ਛਾਉਣੀ ਦੇ ਲੋਕਾਂ ਦੀ ਗੱਲ ਕਰ ਸਕਦਾ, ਮੈਂ ਕਿਤੇ ਜਿਹੜਾ ਹੈਗਾ ਚੰਗੀ ਗੱਲ ਕਰ ਸਕਦਾ, ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ ਮੈਂ ਉਹ ਕਨਵੇ ਕਰ ਸਕਦਾ, ਮੈਂ ਇਹ ਕੰਮ ਤਾਂ ਕਰਨੇ ਆ ਔਰ ਇਹ ਕਰੀ ਜਾਣੇ ਆ, ਅਨਲੈਸ ਅਦਰਵਾਈਜ਼ ਕਿਸੇ ਨੂੰ ਚੰਗਾ ਲੱਗੇ ਕਿਸੇ ਨੂੰ ਚੰਗਾ ਨਾ ਲੱਗੇ। ਚਲੋ, ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਬ੍ਰੇਕ ਨਾ ਲਈਓ, ਲੜਾਂਗੇ ਸਾਥੀ, ਵਾਪਸ ਆ ਰਹੇ ਹਾਂ, ਪ੍ਰਗਟ ਸਿੰਘ ਤੋਂ ਸਵਾਲ ਹੋਰ ਹੋਣਗੇ ਜ਼ਰੂਰ। ਪ੍ਰਗਟ ਸਿੰਘ ਜੀ, ਬਹੁਤ ਇਸ਼ੂਸ ਹੈਗੇ ਆ ਪੰਜਾਬ ਦੇ ਜਿਨ੍ਹਾਂ 'ਤੇ ਤੁਸੀਂ ਅਕਸਰ ਚਰਚਾ ਕਰਦੇ ਰਹਿੰਦੇ ਹੋ। ਪ੍ਰਗਟ ਸਿੰਘ ਨੂੰ ਕਦੇ ਲੱਗਿਆ ਕਿ ਹਾਕੀ ਇੰਡੀਆ ਦੇ ਵਿੱਚ ਪ੍ਰਗਟ ਸਿੰਘ ਨੂੰ ਅਤੇ ਪੋਲੀਟਿਕਸ ਦੇ ਵਿੱਚ ਪ੍ਰਗਟ ਸਿੰਘ ਨੂੰ ਕੋਈ ਇਹੋ ਜਿਹਾ ਸਥਾਨ ਨਹੀਂ ਮਿਲਿਆ ਗਾ ਜਿਹਦਾ ਅਫਸੋਸ ਪ੍ਰਗਟ ਸਿੰਘ ਨੂੰ ਅੱਜ ਵੀ ਹੈਗਾ? ਮੈਨੂੰ ਕੇਪੀ ਜ਼ਿੰਦਗੀ ਦੇ ਵਿੱਚ ਅਫਸੋਸ ਕੋਈ ਨਹੀਂ ਹੈ, ਕਿਉਂਕਿ ਮੈਂ ਤਾਂ ਇੱਕ ਫਾਈਟਰ ਦੀ ਤਰ੍ਹਾਂ ਫਾਈਟ ਕਰਦਾ, ਚਾਹੇ ਮੈਂ, ਕਿਉਂਕਿ ਜਦੋਂ ਮੈਂ ਇੰਡੀਆ ਦੀ ਹਾਕੀ ਟੀਮ ਦਾ ਕਪਤਾਨ ਬਣਿਆ ਸੀ ਉਦੋਂ ਮੈਂ ਪਹਿਲੀ ਵਾਰੀ ਪਲੇਅਰਸ ਐਸੋਸੀਏਸ਼ਨ ਬਣਾਈ ਸੀਗੀ। ਉਦੋਂ ਤੋਂ ਲੈ ਕੇ ਜਿੰਨਾ ਚਿਰ ਮੇਰੀਆਂ ਲੱਤਾਂ 'ਚ ਜਾਨ ਸੀਗੀ, ਜਿੰਨਾ ਚਿਰ ਇੰਡੀਆ ਦੀ ਟੀਮ ਦਾ ਕਪਤਾਨ ਰਿਹਾ, ਉਨਾ ਚਿਰ ਪਲੇਅਰਾਂ ਦੀ ਗੱਲ ਕਰਦਾ ਰਿਹਾ। ਇਹਨਾਂ ਨੇ ਮੈਨੂੰ ਬਥੇਰਾ ਇੱਧਰ ਉੱਧਰ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਬਹੁਤਾ ਇਹਨਾਂ ਕੋਲ ਉਲਝਿਆ ਨਹੀਂ। ਫਿਰ ਕੋਸ਼ਿਸ਼ ਕੀਤੀ ਹਾਕੀ ਇੰਡੀਆ ਨੂੰ ਜੋ ਸਿਸਟਮ ਹੈ ਉਹਨੂੰ ਠੀਕ ਕਰਨ ਦੀ, ਪਰ ਉਹਦੇ ਵਿੱਚ ਵੀ ਵੋਟਾਂ ਦੀ ਗੱਲ ਹੈਗੀ ਆ, ਕਿਉਂਕਿ ਅੰਡੇਮਾਨ ਨਿਕੋਬਾਰ ਦੀਆਂ ਵੀ ਦੋ ਹੀ ਵੋਟਾਂ ਆ ਅਤੇ ਪੰਜਾਬ ਦੀਆਂ ਵੀ ਦੋ ਹੀ ਵੋਟਾਂ, ਅਤੇ ਜਿਹੜੇ ਸੂਬੇ ਬਿਲਕੁਲ ਵੀ ਕਿਤੇ ਹਾਕੀ ਦੇ ਨੇੜੇ ਤੇੜੇ ਵੀ ਹੈ ਨਹੀਂ, ਉਹਨਾਂ ਦੀਆਂ ਵੀ ਦੋ ਹੀ ਵੋਟਾਂ ਹੈਗੀਆਂ। ਸੋ ਇਸ ਕਰਕੇ ਉੱਥੇ ਵੀ ਮੈਂ ਡੈਫੀਨੇਟਲੀ ਇਲੈਕਸ਼ਨ ਹਾਰਿਆ ਹੈਗਾ। ਉਹਦੇ ਤੋਂ ਬਾਅਦ ਮੈਂ ਡਾਇਰੈਕਟਰ ਸਪੋਰਟਸ ਰਿਹਾ, ਅਤੇ ਜੇ ਡਾਇਰੈਕਟਰ ਸਪੋਰਟਸ ਹੁੰਦਿਆਂ ਜਿੰਨੀ ਕੁ ਮੇਰੀ ਕਪੈਸਿਟੀ ਸੀ, ਜਿੰਨਾ ਕੁ ਸਰਕਾਰ ਫੰਡਿੰਗ ਕਰਦੀ ਸੀ, ਜਿੰਨੀ ਕੁ ਮੈਂ ਉਸ ਮਹਿਕਮੇ ਨੂੰ ਜਿੱਥੇ ਤੱਕ ਲਿਜਾ ਸਕਿਆ ਉੱਥੇ ਲੈ ਕੇ ਗਿਆ। ਅਤੇ ਉਦੋਂ ਅੱਗੇ ਜਿਹੜਾ, ਕਿਉਂਕਿ ਮੈਂ ਅਕਾਲੀ ਦਲ 'ਚ ਸੀ, ਅਕਾਲੀ ਦਲ ਦੇ ਵਿੱਚ ਵੀ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਜਿੰਨੀ ਕੁ ਗੱਲ ਮੈਂ ਮੇਰੇ ਦਿਮਾਗ ਦੇ ਵਿੱਚ ਆਉਂਦੀ ਆ, ਉਨੀ ਕੁ ਗੱਲ ਮੈਂ ਕਨਵੇ ਕੀਤੀ, ਐਂਡ ਉੱਥੇ ਵੀ ਇਸ ਕਰਕੇ ਹੀ ਥੋੜ੍ਹੀ ਬਹੁਤੀ ਜੋ ਵੀ ਫਾਈਟ ਹੋਈ ਉਹ ਹੋਈ ਆ। ਔਰ ਅੱਜ ਵੀ, ਕਿਉਂਕਿ ਮੈਂ ਪਹਿਲਾਂ ਮਿਲ ਕੇ ਵੀ ਕਨਵੇ ਕੀਤਾ, ਫਿਰ ਚਿੱਠੀਆਂ ਚੁੱਠੀਆਂ ਲਿਖ ਕੇ ਵੀ ਕਨਵੇ ਕੀਤਾ, ਫਿਰ ਪਬਲਿਕ ਪਲੈਟਫਾਰਮ 'ਤੇ ਵੀ ਕਨਵੇ ਕੀਤਾ ਕਿ ਯੈਸ ਇਹ ਹੋਣਾ ਚਾਹੀਦਾ। ਔਰ ਮੈਂ ਇਸ ਕਰਕੇ ਕਹਿੰਦਾ ਹੁੰਦਾ ਕਿ ਜਿਹੜਾ ਵਿਜੂਲਾਈਜ਼ ਕਰਨਾ ਫਿਊਚਰ ਨੂੰ, ਉਹ ਵੀ ਕਿਸੇ ਲੀਡਰਸ਼ਿਪ ਦੀ ਕੁਆਲਿਟੀ ਦਾ ਹਿੱਸਾ ਹੈਗਾ। ਬੀਤੇ ਸਮੇਂ ਤੋਂ ਸਿੱਖਣਾ ਉਹ ਵੀ ਜਿਹੜਾ ਹੈਗਾ ਸਾਨੂੰ ਸੋਚਣਾ ਚਾਹੀਦਾ, ਨਾਲ ਕਲੱਬ ਕਰਨਾ ਚਾਹੀਦਾ। ਬਟ ਜਿਹੜਾ ਵਰਤਮਾਨ ਸਮਾਂ ਹੁੰਦਾ, ਬਦਲਾਅ ਤਾਂ ਉਹਦੇ 'ਚ ਆਉਂਦਾ, ਅਤੇ ਜੇ ਤੁਸੀਂ ਉਸ ਵਰਤਮਾਨ ਸਮੇਂ 'ਚ ਬਦਲਾਅ ਨਹੀਂ ਲੈ ਕੇ ਆਉਂਦੇ ਤਾਂ ਫਿਰ ਮੈਨੂੰ ਲੱਗਦਾ ਤੁਸੀਂ ਵੀ ਉਨੇ ਗੁਨਾਹਗਾਰ ਹੈਗੇ ਆ।
ਪ੍ਰਗਟ ਸਿੰਘ ਜੀ, ਜਿਵੇਂ ਅਕਾਲੀ ਦਲ ਨੇ ਤੁਹਾਨੂੰ CPS ਆਫਰ ਕੀਤਾ ਸੀਗਾ, ਤੁਸੀਂ ਇਨਕਾਰ ਕਰਤਾ ਸੀਗਾ, ਕਾਂਗਰਸ ਸਰਕਾਰ ਦੇ ਵਿੱਚ ਕੁਝ ਆਫਰ ਹੋਇਆ ਪ੍ਰਗਟ ਸਿੰਘ ਨੂੰ ਵੀ, ਤੁਸੀਂ ਆਹ ਉਹਦਾ ਲੈ ਲਓ, ਛੱਡੋ ਸਿੱਧੂ ਸਾਹਿਬ ਦਾ ਪਿੱਛਾ? ਨਹੀਂ ਨਹੀਂ, ਬੇਸਿਕਲੀ ਮੈਨੂੰ ਵੀ ਜਿਹੜੇ ਬਾਕੀ ਸਾਡੇ ਐਡਵਾਈਜ਼ਰ ਬਣੇ ਹੈਗੇ ਆ, ਮੈਨੂੰ ਵੀ ਐਡਵਾਈਜ਼ਰ ਲਈ ਕਿਹਾ ਗਿਆ ਸੀ, ਪਰ ਮੈਂ ਕਿਉਂਕਿ ਦੇਖੋ ਐਡਵਾਈਸ ਤਾਂ ਇੱਕ MLA ਵੀ ਕਰ ਹੀ ਸਕਦਾ, ਵੀ ਆਰ ਵੈਰੀ ਮੱਚ ਪਾਰਟ ਐਂਡ ਪਾਰਸਲ ਆਫ ਦਾ ਪਾਰਟੀ ਐਂਡ ਦਾ ਗਵਰਨਮੈਂਟ। ਸੋ ਮੈਨੂੰ ਲੱਗਦਾ ਜਿਹੜੀ ਗੱਲ ਕਹਿਣੀ ਚਾਹੀਦੀ ਉਹ ਕਹਿਣੀ ਚਾਹੀਦੀ ਆ, ਬਾਕੀ ਤਾਂ ਐਵੇਂ ਇਹ ਗੱਲਾਂ ਹੁੰਦੀਆਂ ਵੀ ਹਾਂ ਵੀ ਉਹ 2 ਗੱਡੀਆਂ ਵੱਧ ਮਿਲ ਜਾਣਗੀਆਂ, 4 ਗਨਮੈਨ ਵੱਧ ਮਿਲ ਜਾਣਗੇ, ਮੈਨੂੰ ਇਹਨਾਂ ਚੀਜ਼ਾਂ ਦਾ ਸ਼ੌਕ ਹੈ ਨਹੀਂ, ਔਰ ਮੈਂ ਬਹੁਤ ਦੇਰ ਦਾ ਇਹਨਾਂ ਚੀਜ਼ਾਂ 'ਚੋਂ ਲੰਘ ਚੁੱਕਿਆ, ਕਿਉਂਕਿ ਜਦੋਂ 10 ਸਾਲ ਹਿੰਦੁਸਤਾਨ ਦੀ ਕਪਤਾਨੀ ਕਰ ਲਈ ਅਤੇ ਮੈਂ ਇਹ ਸਾਰਾ ਕੁਛ ਦੇਖ ਦੁੱਖ ਲਿਆ ਹੈਗਾ, ਹੁਣ ਕੋਈ ਇੱਦਾਂ ਦੀ ਇੱਛਾ ਵੀ ਹੈ ਨਹੀਂ ਨਾ ਤਮਾਂ ਹੀ ਆ, ਹੁਣ ਤਾਂ ਸਿਰਫ ਇੱਕੋ ਹੀ ਗੱਲ ਹੈਗੀ ਆ ਕਿ ਰੀਪੇ ਪੰਜਾਬ ਨੂੰ ਕੀ ਕਰਨਾ, ਇੰਨੀ ਕੁ ਗੱਲ ਹੀ ਆ, ਬਾਕੀ ਹੋਰ ਸਾਰਾ ਕੁਛ ਤਾਂ ਆਪਾਂ ਆਲਮੋਸਟ ਡਨ ਆ। ਰਿਗਰੈਟ ਤਾਂ ਨਹੀਂ ਕੋਈ ਵੀ ਸਪੋਰਟਸ ਮਿਨਿਸਟਰ ਹੁੰਦੇ ਪੰਜਾਬ ਦੇ ਤੁਸੀਂ, ਕੋਈ ਰਿਗਰੈਟ ਹੈਗਾ? ਨਹੀਂ ਨਹੀਂ, ਰਿਗਰੈਟ ਨਹੀਂ ਮੈਂ ਜ਼ਿੰਦਗੀ ਦੇ ਵਿੱਚ ਕੀਤਾ, ਕਿਉਂਕਿ ਤੁਹਾਡਾ ਕੰਮ ਹੈ ਕਰਮ ਕਰਨਾ, ਅਤੇ ਕਰਮ ਕਰਦਿਆਂ ਸਮਿਆਂ ਤੁਹਾਨੂੰ ਜੋ ਜੋ ਵੀ ਤੁਹਾਡੇ ਰਾਹ 'ਚ ਆਉਂਦਾ ਉਹਦੇ ਵਿੱਚ ਪਰਫੋਰਮ ਕਰੋ, ਬਾਕੀ ਜ਼ਿੰਦਗੀ ਦੇ ਵਿੱਚ ਮੈਂ ਕਦੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦਾ ਰਿਗਰੈਟ ਨਹੀਂ ਕੀਤਾ। ਚਲੋ, ਚੰਗੀ ਗੱਲ ਹੈ। ਪ੍ਰਗਟ ਸਿੰਘ ਜੀ, ਬੇਅਦਬੀ ਦੇ ਮੁੱਦੇ ਤੁਸੀਂ ਬੋਲਦੇ ਹੋ, ਤੁਸੀਂ ਹੁਣ ਪਿੱਛੇ ਜੇ ਵੀ ਬੋਲੇ ਹੋ ਕਿ ਜਿਹੜਾ 2007 ਵਾਲੇ ਕੇਸ ਹੈਗੇ ਆ ਸਵਾਂਗ ਰਚਾਉਣ ਵਾਲੇ, ਉਹ ਦੁਬਾਰਾ ਖੋਲ੍ਹੇ ਜਾਣ, ਪ੍ਰਗਟ ਸਿੰਘ ਜੀ ਉਹ ਡਿਮਾਂਡ ਆ ਜਿਹੜੀ ਉਹ ਤੁਹਾਡੀ ਨਿੱਜੀ ਤੌਰ 'ਤੇ ਆ ਜਾਂ ਤੁਸੀਂ ਪੰਜਾਬ ਦੇ ਪੰਥ ਦੀ ਜਿਹੜੀ ਆਵਾਜ਼ ਉੱਠਦੀ ਪਈ ਆ ਤੁਸੀਂ ਉਸ ਨੂੰ ਸਪੋਰਟ ਕਰਦੇ ਪਏ ਹੋ, ਜਾਂ ਨਵਜੋਤ ਸਿੰਘ ਸਿੱਧੂ ਇੱਕ ਕਰਤਾਰਪੁਰ ਲਾਂਘੇ ਜ਼ਰੀਏ ਜਿਹੜੇ ਇੱਕ ਪੰਥ ਦਾ ਚਿਹਰਾ ਬਣਨ ਦੀ ਕੋਸ਼ਿਸ਼ ਵਿੱਚ ਸੀ, ਕਿਤੇ ਉਸ ਡਿਮਾਂਡ ਦੇ ਪਿੱਛੇ ਉਹਨਾਂ ਦਾ ਵੀ ਹੱਥ ਹੈ? ਨਹੀਂ ਨਹੀਂ, ਦੇਖੋ ਮੈਨੂੰ ਤਾਂ ਐਂ ਲੱਗਦਾ ਹੁੰਦਾ, ਦੇਖੋ ਜਸਟਿਸ ਕੀ ਹੁੰਦਾ, ਦੇਖੋ ਦੁਨੀਆ ਦੇ ਉੱਤੇ ਜਿਹੜੀ ਗਲਤੀ ਕੁਛ ਕਾਨੂੰਨ ਸੈਟਅਪ ਹੋਏ ਆ, ਜਦੋਂ ਕਾਨੂੰਨ ਸੈਟਅਪ ਹੋਏ ਆ ਤੇ ਜਿਹੜਾ ਉਹਦੇ ਵਿੱਚ ਗਲਤੀ ਕਰੂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਆ। ਮੈਂ ਤਾਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਵੀ ਜਿਹੜਾ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਹੈਗੀ ਆ ਉਹਨੂੰ ਕਿਤੇ ਨਾ ਕਿਤੇ ਅਸੀਂ ਜਿਹੜਾ ਆ ਉਹਦੇ 'ਤੇ ਪਹਿਰਾ ਦੇਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਇਹਦੇ ਵਿੱਚ ਕਿਸੇ ਦੀ ਮੈਲਾ ਫਾਈਡ ਹੀ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਉਹਦੇ ਪ੍ਰੋਸੈਸ ਦੇ ਵਿੱਚ ਹੋਵੋ, ਬਟ ਐਟ ਦਾ ਸੇਮ ਟਾਈਮ ਜੇ ਕੋਈ ਜਿਹੜੇ ਬੰਦੇ ਨੇ ਵੀ ਗਲਤੀਆਂ ਕੀਤੀਆਂ, ਬਾਕੀ ਵੋਟਾਂ ਵੋਟਾਂ ਤਾਂ ਬਾਅਦ ਦੀ ਗੱਲ ਹੁੰਦੀ ਆ, ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਅਸੀਂ ਜੇ ਜਸਟਿਸ ਡਿਲੀਵਰ ਕਰ ਲਈਏ, ਕਿਉਂਕਿ ਜਿਹੜਾ ਪੰਜਾਬ ਹੈ ਨਾ ਉਹ ਹਰ ਧਰਮ ਦੇ ਅਤੇ ਹਰ ਫਿਰਕੇ ਦੇ ਲੋਕਾਂ ਦਾ ਸਾਂਝਾ ਪੰਜਾਬ ਹੈ, ਉਹ ਕਿਸੇ ਦਾ ਪਾਰਟੀਕੁਲਰ ਪੰਜਾਬ ਨਹੀਂ ਹੈਗਾ। ਅੱਛਾ, ਦੂਸਰੀ ਗੱਲ ਮੈਨੂੰ ਇਹ ਵੀ ਹੁੰਦਾ ਵੀ ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਕਿਸੇ ਨੂੰ ਫੋਲੋ ਕਰਦਾ, ਉਹਦੀ ਆਪਣੀ ਮਾਨਸਿਕ ਪੱਧਰ ਨਾਲ ਜੁੜਿਆ ਹੋਇਆ ਇਸ਼ੂ ਆ, ਲੇਕਿਨ ਇਸ਼ੂ ਤਾਂ ਇਹ ਆ ਵੀ ਅਸੀਂ ਕਿਸੇ ਨੂੰ ਨੀਵਾਂ ਨਾ ਦਿਖਾਈਏ, ਕਿਸੇ ਦਾ ਮਾੜਾ ਨਾ ਕਰੀਏ, ਕਿਸੇ ਦਾ ਨੁਕਸਾਨ ਨਾ ਕਰੀਏ, ਅਤੇ ਜੇ ਕੋਈ ਇੱਦਾਂ ਦਾ ਕਰਦਾ ਤਾਂ ਉਹਨੂੰ ਉਹਦੇ ਕੀਤੇ ਦੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਆ। ਮੇਰੀ ਫਿਲੋਸਫੀ ਤਾਂ ਇੱਥੇ ਖੜੀ ਹੈਗੀ ਆ, ਚਾਹੇ ਇਰਰਿਸਪੈਕਟਿਵ ਉਹ ਕੋਈ ਆਫਿਸਰ ਹੋਵੇ, ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਧਾਰਮਿਕ ਬੰਦਾ ਹੋਵੇ, ਕੋਈ ਕਿਸੇ ਪਾਰਟੀਕੁਲਰ ਜਾਤ ਦਾ ਹੋਵੇ, ਕਿਸੇ ਫਿਰਕੇ ਦਾ ਹੋਵੇ, ਉਹਦੇ 'ਤੇ ਉਹ ਕਾਨੂੰਨ ਜਿਹੜਾ ਉਹ ਲਾਗੂ ਹੋਣਾ ਚਾਹੀਦਾ। ਇਹ ਹੀ ਸਾਡੀ ਆ ਗੁਰੂਆਂ ਦੀ ਫਿਲੋਸਫੀ ਆ, ਇਹ ਹੀ ਪੰਜਾਬ ਦੀ ਹਮੇਸ਼ਾ ਫਿਲੋਸਫੀ ਰਹੀ ਆ। ਪ੍ਰਗਟ ਸਿੰਘ ਜੀ, ਪੰਜਾਬ ਵਿੱਚ ਮਾਫੀਆ ਰਾਜ ਹੈ? ਦੇਖੋ ਆ ਜਿਹੜਾ ਹੁਣ ਸ਼ਰਾਬ ਦਾ ਪਿੱਛੇ ਜਿਹਾ ਹੋਇਆ, ਇਹਦੇ ਵਿੱਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਜੋ ਅਸੀਂ ਸੁਣਦੇ ਹਾਂ, ਜੋ ਅਸੀਂ ਕਿਤੇ ਨਾ ਕਿਤੇ ਸਾਨੂੰ ਫੀਡਬੈਕ ਹੈਗਾ, ਅਤੇ ਮਸਲ ਪਾਵਰ ਮਨੀ ਪਾਵਰ ਇਕੱਠੀ ਤਾਂ ਹੁੰਦੀ ਹੈ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈ। ਟਰਾਂਸਪੋਰਟ ਮਾਫੀਆ ਹੈ ਪੰਜਾਬ 'ਚ? ਨਹੀਂ, ਟਰਾਂਸਪੋਰਟ ਤਾਂ ਬੇਸਿਕਲੀ ਇੱਕ ਘਰ ਦੇ ਕੋਲ ਹੀ ਆ ਨਾ, ਬਾਦਲ ਪਰਿਵਾਰ ਕੋਲ ਹੀ ਆ, ਟਰਾਂਸਪੋਰਟ ਤਾਂ ਹੋਰ ਕਿਸੇ ਕੋਲ ਹੈ ਹੀ ਨਹੀਂ, ਕਿਉਂਕਿ ਮਨੋਪਲੀ ਹੋ ਗਈ, ਅਤੇ ਉਸ ਮਨੋਪਲੀ ਦੇ ਵਿੱਚ ਮੈਨੂੰ ਲੱਗਦਾ ਕਿ ਸਿਸਟਮ ਨੇ ਸੁਰੰਡਰ ਕਰ ਦਿੱਤਾ, ਹਜੇ ਤੱਕ ਤਾਂ ਉਹਦੇ 'ਤੇ ਕੋਈ ਲੰਮਾ ਚੌੜਾ ਪਹਿਰਾ ਨਹੀਂ ਦਿੱਤਾ ਗਿਆ। ਤੁਹਾਡੇ ਸਾਥੀ MLA ਜਾਂ ਤੁਹਾਡੇ ਸਾਥੀ ਜਿਹੜੇ ਪਾਰਟੀ ਦੇ ਉਹ ਮੰਤਰੀ ਹੈਗੇ, ਉਹ ਕਹਿੰਦੇ ਆ ਕਿ ਬਾਦਲਾਂ ਨੂੰ ਅੰਦਰ ਦੇਣਾ ਅਤੇ ਫਿਰ ਸਾਨੂੰ ਸੁੱਖ ਦਾ ਸਾਹ ਆਊਗਾ, ਤੁਸੀਂ ਵੀ ਇਹ ਡਿਮਾਂਡ ਕਰਦੇ ਹੋ? ਯਾਰ ਦੇਖੋ, ਮੈਂ ਕਾਨੂੰਨ ਦੀ ਗੱਲ ਕਰਦਾ, ਮੈਂ ਤਾਂ ਇਹ ਗੱਲ ਕਰਦਾ ਕਿ ਦੇਖੋ ਜਦੋਂ ਬੰਦਾ ਸਿਸਟਮ ਨਾਲੋਂ ਵੱਡਾ ਹੋ ਜਾਵੇ ਨਾ, ਉਦੋਂ ਹੌਲੀ ਹੌਲੀ ਉਸ ਚੀਜ਼ ਦਾ ਪਤਨ ਹੋਣਾ ਲਾਜ਼ਮੀ ਹੁੰਦਾ, ਦੁਨੀਆ ਦੇ ਉੱਤੇ ਹੋਇਆ, ਇਹ ਕੋਈ ਨਵੀਂ ਚੀਜ਼ ਨਹੀਂ ਹੈ, ਕਿਉਂਕਿ ਅੰਦਰ ਦੇਣਾ ਜਾਂ ਬਾਹਰ ਦੇਣਾ ਇਹ ਤਾਂ ਕਾਨੂੰਨ ਦੀ ਗੱਲ ਹੈਗੀ ਆ। ਮੈਂ ਉੱਦਾਂ ਦੀ ਨਾ ਸ਼ਬਦਾਵਲੀ ਵਰਤਦਾ, ਨਾ ਮੈਂ ਇੱਦਾਂ ਦੇ ਲੈਂਗੁਏਜ ਵਰਤਦਾ ਹੈਗਾ, ਪਰ ਜਿਹੜਾ ਜਿਹਦਾ ਜਿੰਨਾ ਭਾਗੀਦਾਰ ਹੋਵੇ ਉਹਨੂੰ ਉਨੀ ਸਜ਼ਾ ਅਤੇ ਉਹਨੂੰ ਉਨਾ ਬੈਨੀਫਿਟ ਮਿਲਣਾ ਚਾਹੀਦਾ। ਸੋ ਇਸ ਕਰਕੇ ਜਿਹੜਾ ਜਿਹੜਾ ਵੀ ਉਹਦੇ 'ਚ ਜਾਂਦਾ ਹੈਗਾ, ਚਾਹੇ ਉਹ ਬਾਦਲ ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਏ ਹੋਵੇ ਬੀ ਹੋਵੇ, ਇੱਕ ਮੈਨੂੰ ਗੱਲ ਸਮਝ ਨਹੀਂ ਆ ਰਹੀ ਵੀ ਬੰਦੇ ਨੇ ਅਖੀਰ ਚਲੇ ਜਾਣਾ ਉਹਨੇ, ਕਿਉਂਕਿ ਮੈਂ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਅਕਬਰ ਨਹੀਂ ਰਿਹਾ, ਬਾਬਰ ਨਹੀਂ ਰਿਹਾ, ਔਰੰਗਜ਼ੇਬ ਨਹੀਂ ਰਿਹਾ,
ਤੇ ਬੰਦੇ ਕਈ ਵਾਰੀ ਪਾਵਰ ਦੇ ਵਿੱਚ ਸੱਤਾ ਦੇ ਵਿੱਚ ਆਣ ਕੇ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰ ਜਾਂਦੇ ਆ, ਹੋ ਸਕਦਾ ਬੰਦੇ ਕੋਲ ਹੋ ਜਾਂਦੀਆਂ ਹੋਣਗੀਆਂ, ਬਟ ਇਹ ਸੋਚ ਕੇ ਕਰਨਾ ਚਾਹੀਦਾ ਵੀ ਅਸੀਂ ਕੱਲ ਨੂੰ ਜਾਣਾ ਵੀ ਆ, ਤੇ ਜਾਣਾ ਵੀ ਆ ਅਸੀਂ ਪੰਜਾਬ ਲਈ, ਇਹ ਸੂਬੇ ਲਈ ਜਾਂ ਹਿੰਦੁਸਤਾਨ ਲਈ ਕਰਕੇ, ਨਵੀਂ ਜਨਰੇਸ਼ਨ ਲਈ ਕਰਕੇ ਕੀ ਚੱਲੇ ਹਾਂ, ਹਿਸਟਰੀ ਦੇ ਵਿੱਚ ਡਿਫਾਈਨ ਕਿਹੋ ਜਿਹਾ ਹੋਵਾਂਗੇ, ਗੱਲ ਇੰਨੀ ਕੀ ਆ, ਗੱਲ ਉਹ ਇਦੋਂ ਵੱਧ ਹੋਰ ਹੈ। ਸਿਸਟਮ ਤੋਂ ਵੱਡੇ ਬਾਦਲ ਪਰਿਵਾਰ ਹੋ ਗਿਆ ਜਾਂ ਸਿਸਟਮ ਤੋਂ ਵੱਡਾ ਕੈਪਟਨ ਪਰਿਵਾਰ ਹੋ ਗਿਆ? ਨਹੀਂ ਦੇਖੋ, ਜਿਹੜੇ ਜਿਹੜੇ ਵੀ ਹੋਏ ਆ, ਮੈਂ ਇਹ ਨਹੀਂ ਕਹਿੰਦਾ, ਮੈਂ ਚਾਹੇ ਉਹ ਦੇਖੋ ਓਬਵੀਅਸਲੀ ਆ ਚੀਫ ਮਿਨਿਸਟਰ ਹੈ, ਉਹਦੇ ਆਲਾ ਦੁਆਲਾ ਮਕੈਨਿਜ਼ਮ ਜਿਹੜਾ ਉਹ ਵੱਡਾ ਹੋ ਜਾਂਦਾ, ਬਟ ਮੈਂ ਇਹ ਗੱਲ ਕਰਦਾ ਕਿ ਜਦੋਂ ਵੀ ਸਿਸਟਮ ਤੋਂ ਕੋਈ ਇੰਡੀਵਿਜੁਅਲ ਵੱਡਾ ਹੋ ਜਾਂਦਾ, ਉਦੋਂ ਉਹ ਸੂਬੇ ਲਈ ਜਾਂ ਉਹ ਸਿਸਟਮ ਲਈ ਵੀ ਚੰਗਾ ਨਹੀਂ ਹੁੰਦਾ ਅਤੇ ਉਹ ਇੰਡੀਵਿਜੁਅਲ ਲਈ ਵੀ ਚੰਗਾ ਨਹੀਂ ਹੁੰਦਾ। ਸੋ ਇਸ ਕਰਕੇ ਇਹ ਤਾਂ ਨੀਵਾਂ ਹੋ ਕੇ ਚੱਲਣ ਦੀ ਜ਼ਰੂਰਤ ਹੁੰਦੀ ਆ, ਜੋ ਠੀਕ ਹੋਵੇ ਉਹਦੇ 'ਤੇ ਫਰਮਲੀ ਪਹਿਰਾ ਦੇਣ ਦੀ ਜ਼ਰੂਰਤ ਹੁੰਦੀ ਆ, ਜੇ ਮਾੜੇ ਬੰਦੇ ਆ ਜਿਹੜੇ ਜਿਹੜੇ ਜਿੰਨੀ ਜਿੰਨੀ ਸਜ਼ਾ ਦੇ ਹੱਕਦਾਰ ਆ ਉਹਨੂੰ ਉਨੀ ਸਜ਼ਾ ਦਵਾਉਣਾ ਵੀ ਬੇਸਿਕਲੀ ਜਦੋਂ ਤੁਸੀਂ ਸਰਕਾਰਾਂ ਫਾਰਮ ਕਰਦੇ ਆ ਤਾਂ ਉਹਨਾਂ ਦਾ ਫਰਜ਼ ਬਣਦਾ ਹੈਗਾ। ਚਲੋ ਇੱਕ ਆਖਰੀ ਸਵਾਲ ਮੈਂ ਪ੍ਰਗਟ ਸਿੰਘ ਤੁਹਾਨੂੰ ਕਰ ਰਿਹਾ, ਬਾਦਲ ਦੀ ਟੀਮ ਤੋਂ ਬਾਅਦ ਕੈਪਟਨ ਦੀ ਟੀਮ ਤੋਂ ਨਿਰਾਸ਼ ਹੋ ਕੇ ਕਿਸੇ ਹੋਰ ਟੀਮ ਵਿੱਚ ਜਾਣ ਦੀ ਤਮੰਨਾ ਤਾਂ ਨਹੀਂ ਹੈਗੀ ਪ੍ਰਗਟ ਸਿੰਘ ਦੀ? ਇਹ ਸਵਾਲ ਇਸ ਕਰਕੇ ਹੈ, ਜਦੋਂ ਵੀ ਵਿਰੋਧੀ ਧਿਰਾਂ ਕੋਈ ਸਵਾਲ ਚੁੱਕਦੀਆਂ ਤਾਂ ਉਹ ਕਹਿੰਦੇ ਪ੍ਰਗਟ ਸਿੰਘ ਵਰਗੇ, ਸਿੱਧੂ ਸਾਹਿਬ ਵਰਗੇ ਇਹਨਾਂ ਬੰਦਿਆਂ ਦੀ ਸਾਨੂੰ ਲੋੜ ਹੈਗੀ ਹੈ, ਪ੍ਰਗਟ ਸਿੰਘ ਵੈਲਕਮ ਹੈ, ਆ ਜਾਓ ਫਟਾਫਟ। ਪ੍ਰਗਟ ਸਿੰਘ ਉਹਨੂੰ ਕੀ ਕਹਿੰਦੇ ਆ? ਮੈਂ ਕੇ ਪੀ ਜੀ ਬੜਾ ਕਲੀਅਰ ਹੈ, ਮੈਂ ਕਿਸੇ ਪਾਰਟੀਕੁਲਰ ਪਾਰਟੀ ਦੇ ਅਗੇਂਸਟ ਨਹੀਂ ਹੈਗਾ। ਪਾਰਟੀਆਂ ਜਿਹੜੀਆਂ ਬਣੀਆਂ ਉਹ ਡੈਮੋਕ੍ਰੇਸੀ ਨੂੰ ਚਲਾਉਣ ਲਈ ਬਣੀਆਂ ਹੈਗੀਆਂ, ਮੈਂ ਤਾਂ ਬੰਦਿਆਂ ਦੇ ਅਗੇਂਸਟ ਹੈਗਾ ਔਰ ਪੰਜਾਬ ਦੇ ਨਾਲ ਆ, ਜਿੱਥੇ ਮੈਨੂੰ ਲੱਗਦਾ ਵੀ ਪੰਜਾਬ ਲਈ ਹੀ ਗੱਲ ਜਿਹੜੀ ਆ ਉਹ ਖੜ ਕੇ ਇਸ ਪਲੈਟਫਾਰਮ ਤੋਂ ਕੀਤੀ ਜਾ ਸਕਦੀ ਆ, ਅਤੇ ਮੈਂ ਤਾਂ ਹਮੇਸ਼ਾ ਉਹਦੇ ਲਈ ਖੜਾ ਰਹਿੰਦਾ ਵੀ ਹਾਂ ਵੀ ਆਹ ਗੱਲ ਹੈਗੀ ਆ। ਔਰ ਜੇ ਦੇਖੋ ਨਾ ਅਕਾਲੀ ਦਲ ਮਾੜਾ ਨਾ ਕਾਂਗਰਸ ਮਾੜਾ, ਲੇਕਿਨ ਉਹਨੂੰ ਚਲਾਉਣ ਲਈ ਜਿਹੜੇ ਬੰਦੇ ਸੱਤਾ ਦੇ ਵਿੱਚ ਹੁੰਦੇ ਆ ਉਹ ਜਿਹੜੇ ਆ ਉਹਨਾਂ ਨੂੰ ਵਿਜੁਅਲਾਈਜ਼ ਕਰਨਾ ਚਾਹੀਦਾ। ਕੈਪਟਨ ਤੇ ਬਾਦਲ ਤੁਹਾਨੂੰ ਕਪਤਾਨ ਪਸੰਦ ਨਹੀਂ ਆਉਂਦਾ? ਮਤਲਬ ਕਪਤਾਨ ਹੋਰ ਚਾਹੀਦਾ? ਦੇਖੋ ਦੇਖੋ ਕੰਮ ਕਰਨ ਦੀ ਜ਼ਰੂਰਤ ਹੈਗੀ ਆ, ਮੈਂ ਨਹੀਂ ਕਹਿੰਦਾ। ਦੇਖੋ ਕੈਪਟਨ ਸਾਹਿਬ ਦਾ ਜਿਹੜਾ ਦੇਖੋ ਦੋ ਹੀ ਗੱਲਾਂ ਹੈਗੀਆਂ, 1984 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ ਰਿਜ਼ਾਈਨ ਕੀਤਾ ਸੀਗਾ, 2005 ਦੇ ਵਿੱਚ ਵਾਟਰ ਐਗਰੀਮੈਂਟ ਦੀ ਟਰਮੀਨੇਸ਼ਨ ਹੋਈ ਸੀਗੀ, ਉਹਨਾਂ ਦੋ ਚੀਜ਼ਾਂ ਕਰਕੇ ਹੀ ਇਹਨਾਂ ਦਾ ਇੰਨਾ ਵੱਡਾ ਕੱਦ ਹੋਇਆ ਸੀ ਵੀ 2017 ਦੇ ਵਿੱਚ ਇਹਨਾਂ ਨੂੰ ਜਿਹੜੀਆਂ ਇਹਨਾਂ ਦੇ ਨਾਂ 'ਤੇ ਵੋਟਾਂ ਪਈਆਂ ਸੀਗੀਆਂ। ਲੇਕਿਨ ਆਹ 3-3.5 ਸਾਲ ਜੋ ਉਹ ਲੋਕੀ ਸੋਚਦੇ ਸੀਗੇ ਉਹ ਨਹੀਂ ਜਿਹੜਾ ਉਹ ਹੋਇਆ। ਪ੍ਰਗਟ ਸਿੰਘ ਖੁਦ ਨੂੰ ਪੰਜਾਬ ਦੀ ਸਿਆਸਤ ਦਾ ਕਪਤਾਨ ਬਣਦਾ ਦੇਖਣਾ ਚਾਹੁੰਦੇ ਆ ਜਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਰਹਿ ਕੇ ਉਹਨਾਂ ਨੂੰ ਕਪਤਾਨ ਬਣਾਉਣਾ ਚਾਹੁੰਦੇ ਆ? ਯਾਰ ਦੇਖੋ ਇਹ ਟੀਮ ਗੇਮ ਹੈ ਕੇ ਪੀ, ਮੈਂ ਟੀਮ ਗੇਮ ਦਾ ਖਿਡਾਰੀ ਹਾਂ। ਪੰਜਾਬ ਨੂੰ ਜੇ ਠੀਕ ਕਰੂਗੀ ਤਾਂ 5-7-10 ਬੰਦਿਆਂ ਦੀ ਟੀਮ ਠੀਕ ਕਰੂਗੀ, ਇਹ ਸਾਨੂੰ ਇਸ ਈਗੋ ਚੋਂ ਨਿਕਲ ਜਾਣਾ ਚਾਹੀਦਾ। ਮੈਂ ਸਵਾਲ ਸੌਖਾ ਕਰ ਦਿੰਦਾ ਪ੍ਰਗਟ ਸਿੰਘ ਜੀ, ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ ਅਤੇ ਬਾਕੀ 8 ਬੰਦੇ ਹੋਰ ਟੀਮ 'ਚ ਕਿਹੜੇ ਚਾਹੀਦੇ ਆ ਜਾਂ 9 ਲਾ ਲਓ 11 ਕਰ ਲਓ? ਸਮਝੇ ਨਹੀਂ, ਜਿਹੜੇ ਜਿਹੜੇ ਵੀ ਚੰਗੇ ਬੰਦੇ ਕੰਟਰੀਬਿਊਟ ਕਰ ਸਕਦੇ ਜਿਹੋ ਜਿਹੇ ਹਾਲਾਤ ਬਣਨ ਦੀ ਜ਼ਰੂਰਤ ਹੈਗੀ ਆ। ਮੈਂ ਨਹੀਂ ਕਹਿੰਦਾ ਹਰ ਪਾਰਟੀ ਦੇ ਵਿੱਚ ਚੰਗੇ ਵੀ ਹੈਗੇ ਆ ਮਾੜੇ ਵੀ ਹੈਗੇ ਆ, ਮੈਂ ਨਹੀਂ ਕਹਿੰਦਾ, ਕਾਂਗਰਸ ਦੇ ਵਿੱਚ ਵੀ ਬੰਦੇ ਬਹੁਤ ਚੰਗੇ ਹੈਗੇ ਆ ਮਾੜੇ ਵੀ ਹੈਗੇ ਆ, ਅਕਾਲੀ ਦਲ ਦੇ ਵਿੱਚ ਵੀ ਚੰਗੇ ਵੀ ਹੈਗੇ ਆ ਮਾੜੇ ਵੀ ਹੈਗੇ ਆ, ਲੇਕਿਨ ਸਾਨੂੰ ਇਸ ਈਗੋ ਨੂੰ ਛੱਡ ਕੇ ਇਸ ਲੜਾਈ ਨੂੰ ਛੱਡ ਕੇ, ਅਸੀਂ ਤਾਂ ਕੀ ਹੁੰਦਾ ਜਦੋਂ ਵੀ ਸਰਕਾਰਾਂ ਬਣਦੀਆਂ ਉਹਨਾਂ ਨੂੰ ਗਾਲਾਂ ਕੱਢਦੀਆਂ ਰਹਿੰਦੀਆਂ, ਉਹਨਾਂ ਨੂੰ ਗਾਲਾਂ ਕੱਢਦੀਆਂ ਰਹਿੰਦੀਆਂ, ਔਰ ਐਂਡ ਆਫ ਦਾ ਡੇ ਅਸੀਂ ਉਹਦੇ ਵਿੱਚੋਂ ਪੰਜਾਬ ਲਈ ਕੁਛ ਵੀ ਬਹੁਤਾ ਲੰਮਾ ਚੌੜਾ ਕੰਟਰੀਬਿਊਟ ਨਹੀਂ ਕਰਦੇ। ਸਾਨੂੰ ਫੋਕਸ ਜਿਹੜਾ ਕੰਟਰੀਬਿਊਸ਼ਨ 'ਤੇ ਰੱਖਣਾ ਚਾਹੀਦਾ, ਉਸ ਲੜਾਈ ਨੂੰ ਸੈਕੰਡਰੀ ਬਣਾ ਕੇ, ਹਾਂ ਜਿਹਨੇ ਜਿਹਨੇ ਜਿੰਨਾ ਜਿੰਨਾ ਕਸੂਰਵਾਰ ਹੈਗਾ ਉਨੀ ਉਹ ਸਜ਼ਾ ਦਾ ਹੱਕਦਾਰ ਵੀ ਹੈਗਾ। ਚਲੋ ਪ੍ਰਗਟ ਸਿੰਘ ਜੀ, ਮੇਰੇ ਸਵਾਲਾਂ ਦਾ ਸਮਾਂ ਖਤਮ ਹੋ ਚੁੱਕਿਆ, ਸਿਟੀ ਵੱਜ ਚੁੱਕੀ ਹੈ ਵਿੱਚੋਂ, ਤੁਸੀਂ ਕੋਈ ਦਿਲ ਤੋਂ ਕੁਛ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ, ਤੁਹਾਡਾ ਵਕਤ ਹੈ। ਨਹੀਂ ਵਕਤ ਤਾਂ ਦੇਖੋ ਤੁਹਾਡਾ ਹੀ ਆ ਕਿਉਂਕਿ ਜਸ ਪੰਜਾਬੀ ਦਾ ਵਕਤ ਹੈ, ਲੇਕਿਨ ਇੰਨਾ ਜ਼ਰੂਰ ਹੈਗਾ ਵੀ ਇਹ ਇੱਛਾ ਹੈਗੀ ਆ ਔਰ ਇੱਛਾ ਬੜੀ ਫਰਮਲੀ ਹੈਗੀ ਆ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਡੈਫੀਨੇਟਲੀ, ਕਿਉਂਕਿ ਜੇ ਤੁਸੀਂ ਕੰਟਰੀਬਿਊਟ ਨਾ ਕਰ ਸਕੇ ਤਾਂ ਫਿਰ ਮੈਨੂੰ ਲੱਗਦਾ ਬਹੁਤੇ ਜ਼ਰਾ ਬਹੁਤੀ ਦੇਰ ਵਿੱਚ ਬੈਠੇ ਰਹਿਣ ਦਾ ਵੀ ਕੋਈ ਬਹੁਤਾ ਆਈਡੀਆ ਨਹੀਂ ਹੈਗਾ, ਲੇਕਿਨ ਆਈਡੀਆ ਇਹ ਹੈਗਾ ਕਿ ਫਾਈਟ ਕਰ ਲਈਏ, ਇਹਦੇ 'ਚੋਂ ਕੁਛ ਨਾ ਕੁਛ ਪੰਜਾਬ ਨੂੰ ਕੰਟਰੀਬਿਊਟ ਕਰ ਲਈਏ। ਸੋ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨਾਂ ਨੂੰ ਚੰਗੀ ਬੈਟਨ ਜਿਹੜੀ ਆ ਫੜਾ ਕੇ ਜਾਈਏ ਵੀ ਤਾਂ ਕਿ ਭਾਈ ਇਹਨੂੰ ਤੁਸੀਂ ਹੁਣ ਥੋੜ੍ਹਾ ਜਿਹਾ ਅੱਗੇ ਤੋਰੋ ਵੀ ਤਾਂ ਕਿ ਜਿੱਥੇ ਪੰਜਾਬ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਏ ਆ, ਡਿਟੀਰੀਓਰੇਸ਼ਨ, ਈਵਨ ਕਿ ਡੀਕਰੈਕਟਰਾਈਜੇਸ਼ਨ ਹੋਈ ਆ ਸੁਸਾਇਟੀ ਦੀ, ਕਰੈਕਟਰ ਬਿਲਡਅਪ ਕਰਨ ਦੀ ਜ਼ਰੂਰਤ ਹੈਗੀ ਆ। ਪੰਜਾਬੀ ਜਿਹੋ ਜਿਹਾ ਕਰੈਕਟਰ ਸੀਗਾ ਅੱਜ ਕਿਤੇ ਨਾ ਕਿਤੇ ਉਹਦੇ ਵਿੱਚ ਵੀ ਡਿਟੀਰੀਓਰੇਸ਼ਨ ਹੋਈ ਆ। ਲੈਟ ਅਸ ਬਿਲਡ ਅਪ, ਲੈਟ ਅਸ ਬਿਲਡ ਅਪ ਐਂਡ ਫਾਈਟ ਇਟ ਆਊਟ।
चलो बहुत धन्यवाद प्रगट सिंह जी तुहाडा इन्हां सारे सवालों का बेबाकी नाल जवाब देने के लिए। थैंक यू केपी जी, सत श्री अकाल। सत श्री अकाल जी। ये सन प्रगट सिंह, इन्हां दे बारे मैं बहुत कुछ दस चुकी हाँ, इन्हां दे बारे तुसीं बहुत कुछ जानते हो, पर इस गलबात दे विच्चों एक चीज़ निकल के सामने आई है कि बैटन जिहड़ी दे के जानी है वो इस तरीके नाल फड़ा के जानी है कि असी रेस विच कित्थे जाके खड़ना है। जिहड़ी ईगो है उसनों पासे करना पऊगा, गंदली सियासत है उस तो पासे होना पऊगा, तां ही पंजाब दे हितां दी राखी कर सकते हैं। असी सवाल इक्को कीता सी कैप्टन टीम विच प्रगट कित्थे है, तो प्रगट सिंह हरां ने कहा कि मैं टीम का प्लेयर हाँ, एक कप्तान का प्लेयर नहीं है गा, जो टीम खेडती है तो फिर अपने आप चंगा हुंदा जांदा। पर हुण प्रगट सिंह हरां दी टीम विच कौन कौन साथी शामिल हो के इस पंजाब दे बारे सोचूगा, जां कप्तान अमरिंदर सिंह दी टीम विच प्रगट सिंह रह के पंजाब दे हितां दी किन्नी राखी कर सकणगे, इस दे नाल सवाल नवजोत सिंह सिद्धू हरां बारे भी पुछे गए आ। नवजोत सिंह सिद्धू किस तरीके की रणनीति अपना रहे, बहुत सारे सवाल आ पंजाब दी सियासत विच, पर पंजाब दा सवाल कोई नहीं पुछदा पिया, ते प्रगट सिंह ने कहा मेरे लिए पंजाब दा सवाल वड्डा, ते मैं उस सवाल पुछदा रहूँगा जदों तक मैं इस मैदान विच डटिया होया। बहुत धन्यवाद।